जस्टिव देख रहे हो तुसीं, मैं केपी सिंह तुहाडा स्वागत करदा। 595वें प्रकाश पुरब के समागम सांझे होने चाहिए। वार बार इस मंच तो भी गल उठती रही है क्योंकि साझीवालता का फलसफा जिहड़ा बाबे नानक का है, जो बाबे नानक का प्रकाश पुरब मनाना है तो उस फलसफे तहत ही सारों काम करना चाहिए, सारे अगे बढ़ना चाहिए है। पर उस सब के विचाले तालमेल जिहड़ा नहीं बैठ रहा सीगा, SCPC पंजाब सरकार ते मैं भी कहूँगा तीजी धिर श्रोमणी अकाली दल भी नाल सीगी, ते उस सब के विचाले केंद्र सरकार भी सोच रही सी होगा कि क्योंकि सद्दा पत्र उन्होंने दिता गया है। बहुत सारे सवाल सके, इन सवालों के विचाले कैप्टन अमरिंदर सिंह हरांती कैबिनेट के दो वजीर आ जिहड़े जयदर साहब नाल मुलाकात करते हैं। उस मुलाकात तो बाद एक उम्मीद जागती है कि सांझे समागम हो सकते हैं, पेशकश की गई है, उस पेशकश से थोड़े बतराज हो सकते हैं, उन्होंने चर्चा बनती है की है। पर असं यह सवाल करांगे इस तो अगे जाके कि जथेदार से कि सांझ की जिम्मेवारी है। समागम ते जथेदार अज बहस असं क्यों कर रहे हैं, टू द पॉइंट वे तुहानू पॉइंट टू पॉइंट दस दिए। सुल्तानपुर लोधी में 595वें प्रकाश पुरब समागमां की सांझी स्टेज लई उम्मीद जागी है, एक चंगी खबर है, चंगा संकेत है। कैप्टन के वजीरां वल्लों जथेदार हरप्रीत सिंह नाल मुलाकात की गई है, तो उस तो बाद यह आस बची है। जथेदार साहब ने कैप्टन अमरिंदर सिंह का पत्र सौंपया, क्या सीलबंद लिफाफा दसया जा रहा, कैप्टन की फोन पर जथेदार नाल गल भी करवाई है, मंत्रियों ने गल हुई है, सुखावें माहौल में हुई है, यह भी दसया गया। मुख्यमंत्री वल्लों श्री अकाल तख्त साहब की सरप्रस्ती हेठ समागम करने की पेशकश की गई है कि श्री अकाल तख्त साहब की सरप्रस्ती हेठ समागम होने चाहिए है, सानू कोई इतराज नहीं है। 21 अक्तूबर में पांच सिंह साहबान की बैठक में अंतिम फैसला लिता जा सकता है, सिंह साहबान बैठक करेंगे, उस पर सोचा जाएगा कि करना है। मुख्यमंत्री की पेशकश को कुछ सिख आगुओं ने चंगी पहल दसिया, तो कुछ ने इतराज जताया है, जाहिर जी गल इतराज होगा भी, तो जड़ा नाल है जड़ा चंगी पहल भी दसया जाएगा। तो इधर सुखबीर सिंह बादल होरां दा बयान आया, कहिंदे कुछ ने करते कुछ ने कंडीशन नहीं लगानी चाहिए, यानी कि शर्त नहीं लगानी चाहिए। सुखबीर सिंह बादल होरां दा बयान तुहानू वी सुनावां कि सुल्तानपुर लोधी समागमां लई राष्ट्रपति प्रधानमंत्री साबका प्रधानमंत्री सने कई धार्मिक आगुओं नूं सदा दित्ता गया, तो यह कहा गया कि एक चंगा सुनेहा जाना चाहिए, तो उस लई सानूं सारिआं नूं पहल करनी चाहिए। तो सियासत वालों के बयान जारी हुए हैं, तो श्री अकाल तख्त साहब के कार्यकारी जथेदार ने की किया, वह भी सुन लेंगे। असं उन्होंने कहा कि SGPC ने जो टेंडर दिता उन्होंने बंद करके उन्होंने कहो कि जो 14-15 करोड़ रुपया खर्च कर इन धर्म प्रचार से कर, जो सिक्खी लिए बहुत जरूरी है, ता कि गुरु नानक साहब के जो सिक्ख्यावान ने उन्होंने पिंड पिंड नहीं घर घर से जाके श्रोमणी गुरुद्वारा प्रबंधक कमेटी का काम है कि सिक्खी का प्रचार करना, गुरु के फलसफे का तैयार कर प्रचार करना, उन्होंने वो प्रचार कर। मैं फिर SGPC को बेनती करना चाहता है, खास तौर पर SGPC को पिछों चला रहे अकाली दल के लीडर साहबान को बेनती करना चाहता है कि गुरु साहब ने साझीवालता का संदेश दिता है, उस संदेश से चल के अपना स्टेज लग चुकी है, नवी स्टेज के घट्टो घट 10-15 करोड़ रुपया खर्च आना है, संगत का पैसा ना खर्च के जिहड़ी स्टेज लग चुकी है उस पर जिमें मर्जी चलाया जाए, सांझे तौर पर चलाया जाए, तो सारी गल सांझे तौर पर चलने तैयार है। उत्थे उन्होंने स्पष्ट किया कि मैं स्पष्ट करदा कि गुरु घर के अंदर जो मर्जी SGPC कर ले, बाहर काम असी करांगे। मैं बेनती करा जे श्री अकाल तख्त साहब के सामने तुसी सरपोच मानते हो फिर कंडीशन नहीं लानी चाहिए, छड़ दिओ। मैं तो कहना उन्होंने कहना उन्होंने छड़ देना चाहिए बोलना, थोड़े सामने है कि आ जो कर रहा है। मैं उन्होंने फिर तो बेनती करता, सिख संगत सारी संगत चाहती है आप श्री अकाल तख्त साहब जी तो छे, क्यों तुम कहने हो कहने कुछ हो करते कुछ हो, आ चीज़ा नहीं करनी चाहिए। SGPC तो कांग्रेस तो पंजाब सरकार होछी लड़ाई लड़ रहे हैं, ये इस तरह के समागम ने इतने दोनों धिरों फराकदिली दिखानी चाहिए सी। समागमों में किसी तरह का कोई पक्षपात कोई क्रेडिट वॉर नहीं होनी चाहिए, ये तो एक 550 साल पहला साढ़े पहले गुरु साहब ने एक समाजिक न्याय की गल की थी, उन्होंने समागमों के कोई पॉलिटिक्स नहीं होनी चाहिए। सरकार जी है वो अपना जो पंडाल है वो श्री अकाल तख्त साहब हैंडओवर करने लिए तैयार है, तो जिमें भी उत्थे समागम जोड़े है सांझे रूप के मनाने हैं, वो मामला जोड़ा अकाल तख्त साहब से असं छड़ते हैं, जो अकाल तख्त साहब फैसला करो सानू मंजूर है। नहीं, उन्होंने कोई गलबात नहीं की, उन्होंने सिर्फ समर्पण भावना ही जताई है कि असं अकाल तख्त साहब समर्पित हैं और जो फैसला अकाल तख्त साहब का होएगा असं सिर चुका के मना। अजय नहीं, SCPC तो सा नुमाइंदा जथेबंदी है, वो तो अकाल तख्त साहब समर्पित है ही है,
ਉੱਥੇ ਕੋਈ ਦੋਰਾਵਾ ਨਹੀਂ ਹੈ ਜੀ। ਇਹਨੇ ਮੈਨੂੰ ਇਹਦੇ ਬਾਰੇ ਨਹੀਂ ਕੋਈ ਪਤਾ ਕਿਉਂਕਿ ਮੈਂ ਤਾਲਮੇਲ ਕਮੇਟੀ ਦੀਆਂ ਮੀਟਿੰਗਾਂ 'ਚ ਨਹੀਂ ਬੈਠਾ ਕੀ ਕਾਰਨ ਹੈ, ਲੇਕਿਨ ਮਾਹੌਲ ਬੜਾ ਸੁਖਾਵਾਂ ਔਰ ਉਮੀਦ ਹੈ ਕਿ ਸਮਾਗਮ ਇੱਕ ਹੋ ਜਾਣਾ। ਸਵਾਲ ਇੱਕੋ ਹੀ ਪੁੱਛਿਆ ਜਾਵੇਗਾ ਇਸ ਬਹਿਸ ਦੇ ਵਿੱਚ, ਸਵਾਲ ਇਹ ਪੁੱਛਿਆ ਜਾਵੇਗਾ ਪੰਜ ਸਿੰਘ ਸਾਹਿਬਾਨਾਂ ਤੋਂ ਸਿਆਸਤਦਾਨਾਂ ਨੂੰ ਸਾਂਝੀਵਾਲਤਾ ਦਾ ਫਲਸਫਾ ਕਿੰਨਾ ਸਮਝ ਆਵੇਗਾ, ਜੋ ਬਾਬੇ ਨਾਨਕ ਦਾ ਫਲਸਫਾ ਹੈਗਾ ਬਾਬੇ ਨਾਨਕ ਦੇ ਫਲਸਫੇ ਨੂੰ ਇਹਨਾਂ ਸਿਆਸਤਦਾਨਾਂ ਨੇ ਕਿੰਨਾ ਸਮਝਿਆ, ਅਤੇ ਹੁਣ ਪੰਜ ਸਿੰਘ ਸਾਹਿਬਾਨਾਂ ਤੋਂ ਸਿਆਸਤਦਾਨ ਸਾਂਝੀਵਾਲਤਾ ਦਾ ਫਲਸਫਾ ਕਿੰਨਾ ਸਮਝ ਸਕਦੇ ਨੇ, ਇਸ ਸਵਾਲ 'ਤੇ ਬਹਿਸ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ, ਸਿੱਖ ਬੁੱਧੀਜੀਵੀ ਤੌਰ 'ਤੇ ਵਿਚਰਦੇ ਨੇ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ, ਜਦੋਂ ਇਸ ਸਿੱਖ ਮਸਲਿਆਂ ਬਾਰੇ ਵਿਚਾਰ ਦਿੰਦੇ ਹੈਗੇ ਆ ਅਤੇ ਲੋਕ ਉਹਨਾਂ ਨੂੰ ਸੁਣਦੇ ਹੈਗੇ, ਇਸ ਕਰਕੇ ਡਾਕਟਰ ਢਿੱਲੋਂ ਨੂੰ ਅਸੀਂ ਸੱਦਾ ਦਿੱਤਾ ਹੈਗਾ। ਡਾਕਟਰ ਢਿੱਲੋਂ ਤੁਹਾਡਾ ਬਹੁਤ ਸਵਾਗਤ ਹੈ। ਥੈਂਕ ਯੂ। ਅਮਰਜੀਤ ਸਿੰਘ ਧਾਰਨੀ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਧਾਰਨੀ ਸਾਹਿਬ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਅਕਾਲੀ ਦਲ ਨੂੰ ਕਿਹੜੀ ਕੰਡੀਸ਼ਨ ਨਜ਼ਰ ਆ ਰਹੀ ਹੈ, ਕਿਹੜੀ ਸ਼ਰਤ ਨਜ਼ਰ ਆ ਰਹੀ ਹੈ ਜਿਹੜੀ ਕਿ ਹੁਣ ਸਾਂਝ ਦੇ ਵਿੱਚ ੜਿੱਕਾ ਬਣ ਰਹੀ ਹੈਗੀ ਹੈ। ਧਾਰਨੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਹਰਦੀਪ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਜ਼ਾਦ ਤੌਰ 'ਤੇ ਮੈਂਬਰ ਅਤੇ ਹਰਦੀਪ ਸਿੰਘ ਹਰੀ ਬਹੁਤ ਨਪੀ ਤੋਲੀ ਗੱਲਬਾਤ ਦੇ ਲਈ ਜਾਣੇ ਜਾਂਦੇ ਹੈਗੇ, ਅਤੇ ਹਰਦੀਪ ਸਿੰਘ ਨਾਲ ਸਮਝਣ ਦੀ ਕੋਸ਼ਿਸ਼ ਕਰਾਂ ਕਿ ਐਸ ਜੀ ਪੀ ਸੀ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕਿੱਥੇ ਖੜੀ ਦਿਖਾਈ ਦਿੰਦੀ ਹੈ, ਅਤੇ ਸਰਕਾਰ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਹੈ ਉਹ ਆਪਸ ਵਿੱਚ ਕਿੱਥੇ ਖੜੇ ਦਿਖਾਈ ਦੇਣਗੇ, ਅਤੇ ਸਵਾਲ ਉਸ ਸਰਕਾਰ ਦਾ ਵੀ ਹੈਗਾ ਕੇਂਦਰ ਸਰਕਾਰ ਦਾ ਜਿਹੜੇ ਕਿ ਇਹਨਾਂ ਸਮਾਗਮਾਂ ਦੇ ਉੱਤੇ ਤਿੱਖੀ ਨਜ਼ਰ ਰੱਖ ਰਹੀ ਹੈ। ਹਰਦੀਪ ਸਿੰਘ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਸ ਸਾਰੇ ਮਾਮਲਿਆਂ ਬਾਰੇ। ਹਰਦੀਪ ਸਿੰਘ ਜੀ ਤੁਹਾਡਾ ਬਹੁਤ ਸਵਾਗਤ ਹੈ। ਕਰਨੈਲ ਸਿੰਘ ਪੀਰ ਮੁਹੰਮਦ, ਸਿੱਖ ਹਲਕਿਆਂ ਦੇ ਵਿੱਚ ਇਹਨਾਂ ਦੀ ਚੰਗੀ ਪਛਾਣ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਬੁਲਾਰੇ ਹੈਗੇ ਆ, ਫੈਡਰੇਸ਼ਨ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਆ, ਇਹਨਾਂ ਨੂੰ ਪਤਾ ਹੈਗਾ ਕਿ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਹੁੰਦਾ, ਅਤੇ ਇਹ ਵਾਰ ਵਾਰ ਇਸ ਮੰਚ ਤੋਂ ਕਹਿ ਰਿਹਾ ਕਿ ਸਾਂਝੀ ਸਟੇਜ ਨਹੀਂ ਲੱਗੇਗੀ, ਤਿੰਨ ਸਟੇਜਾਂ ਲੱਗਣਗੀਆਂ, ਇਹਨਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੁਣ ਸਾਂਝੀ ਸਟੇਜ ਲੱਗ ਸਕਦੀ ਹੈ, ਸਾਂਝੀ ਸਟੇਜ ਦੇ ਉੱਤੇ ਸਾਰੇ ਇਕੱਠੇ ਹੋ ਜਾਣਗੇ ਕਿ ਨਹੀਂ ਹੋ ਜਾਣਗੇ। ਪੀਰ ਮੁਹੰਮਦ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਪੀਰ ਮੁਹੰਮਦ ਸਾਹਿਬ ਤੁਹਾਨੂੰ ਹੀ ਕਰਨਾ ਚਾਹੁੰਗਾ। ਪੀਰ ਮੁਹੰਮਦ ਸਾਹਿਬ, ਹੁਣ ਥੋੜ੍ਹੀ ਉਮੀਦ ਜਾਗੀ ਹੈ? ਦੇਖੋ, ਮੈਂ ਉਸ ਦਿਨ ਵੀ ਇਹ ਗੱਲ ਕਹਿ ਕੇ ਗਿਆ ਸੀ ਕਿ ਜਿਸ ਤਰ੍ਹਾਂ ਦਾ ਮਾਹੌਲ ਹੈ ਉਸ ਮਾਹੌਲ ਮੁਤਾਬਕ ਹਰ ਕੋਈ ਕੈਪਟਨ ਬਣਨਾ ਚਾਹੁੰਦਾ, ਦਾਸ ਨਹੀਂ ਬਣਨਾ ਚਾਹੁੰਦਾ। ਪਰ ਜਿਵੇਂ ਕੱਲ੍ਹ ਇਹਨਾਂ ਦੇ ਦੋ ਮੰਤਰੀ ਗਏ ਨੇ ਪੰਜਾਬ ਸਰਕਾਰ ਦੇ, ਉਹਨਾਂ ਨੇ ਦੁਬਾਰਾ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਨਾਲ ਅਤੇ ਭਾਈ ਰਘਵੀਰ ਸਿੰਘ ਜਿਹੜੇ ਜਥੇਦਾਰ ਕੇਸਗੜ੍ਹ ਸਾਹਿਬ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ, ਜੋ ਉਹਨਾਂ ਨੇ ਆਪਣਾ ਚਿੱਠੀ ਪੱਤਰ ਸੌਂਪਿਆ, ਉਸ ਦੇ ਨਾਲ ਇੱਕ ਆਸ ਵੱਜ ਸਕਦੀ ਹੈ ਜੇਕਰ ਹੁਣ ਦੂਸਰੀਆਂ ਧਿਰਾਂ ਜਿਹੜੀਆਂ ਨੇ ਉਹ ਵੀ ਉਸ ਦੇ ਉੱਤੇ ਅਮਲ ਕਰਨ। ਪਰ ਕਿਉਂਕਿ ਦੇਖੋ ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਹੈਗਾ ਕਿ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਕਾਂਗਰਸ ਜਿਹਦਾ ਪੰਜਾਬ ਦੇ ਵਿੱਚ ਸਰਕਾਰ ਹੈ ਕਿ ਇਹ ਦੋ ਧਿਰਾਂ ਦੇ ਵਿੱਚ ਹੀ ਗੱਲ ਚੱਲੇ। ਹੁਣ ਪੰਜ ਸਿੰਘ ਸਾਹਿਬਾਨ ਦਾ ਫਰਜ਼ ਬਣਦਾ ਕਿ ਜਿੰਨੇ ਵੀ ਪੰਥਕ ਸੋਚ ਵਾਲੇ ਲੋਕ ਨੇ, ਫਿਲਾਸਫਰ ਨੇ, ਜਿਵੇਂ ਤੁਸੀਂ ਸਰਦਾਰ ਹਰਦੀਪ ਸਿੰਘ ਜੀ ਹੋਰਾਂ ਦਾ ਨਾਮ ਲਿਆ, ਢਿੱਲੋਂ ਸਾਹਿਬ ਦਾ ਨਾਮ ਲਿਆ, ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਹੜੇ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਇੱਕ ਜਾਗਰਤੀ ਦੀ ਲਹਿਰ ਦੇ ਵਿੱਚ ਸ਼ਾਮਿਲ ਕਰ ਸਕਦੇ ਆ, ਆਪਣੇ ਵਿਊ ਪੁਆਇੰਟ ਦੇ ਸਕਦੇ ਆ 550 ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ 'ਤੇ, ਇਹੋ ਜਿਹੀਆਂ ਸ਼ਖਸੀਅਤਾਂ ਦੀ ਇੱਕ ਲਿਸਟ ਤਿਆਰ ਕਰਕੇ ਇਹ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਾਹੀਦਾ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ, ਅਤੇ ਉਸ ਤੋਂ ਬਾਅਦ ਫਿਰ ਕੌਮ ਨੂੰ ਫੈਸਲਾ ਦੇਣ, ਨਾ ਕਿ ਦੋ ਧਿਰਾਂ ਦੇ ਵਿੱਚ। ਇਹ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇਸ ਵਕਤ ਜੇ ਦੋਨੋਂ ਸੰਤੁਸ਼ਟ ਹੋ ਗਏ ਤਾਂ ਸਾਰੀ ਕੌਮ ਸੰਤੁਸ਼ਟ ਹੋ ਗਈ। ਨਹੀਂ, ਬਾਬਾ ਸਰਬਜੋਤ ਸਿੰਘ ਬੇਦੀ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ, ਔਰ ਇਸੇ ਤਰ੍ਹਾਂ ਅਲੱਗ ਅਲੱਗ ਪਾਰਟੀਆਂ ਬੇਦੀ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਉਹ ਸਰਕਾਰ ਦੇ ਸਮਾਗਮਾਂ ਦੇ ਨਾਲ ਆ ਜਾਂ ਉਹ ਵੱਖਰੀ ਧਿਰ ਵਜੋਂ ਖੜੇ? ਦੇਖੋ ਕੀ ਹੈ ਕਿ ਜਿਹੜੇ ਬਾਦਲ ਵਿਰੋਧੀ ਜਿੰਨੇ ਦਲ ਹੈਗੇ ਨੇ ਉਹਨਾਂ ਨੂੰ ਇਹ ਇਹੋ ਹੀ ਸਮਝਦੇ ਨੇ ਕਿ ਇਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਨੇ ਅਕਾਲੀ ਦਲ ਬਾਦਲ ਵਾਲੇ, ਲੇਕਿਨ ਇਸ ਤਰ੍ਹਾਂ ਨਹੀਂ ਹੈਗਾ। ਮਤਲਬ ਇਹ ਆ ਕਿ ਜੇ ਅਲੱਗ ਅਲੱਗ ਸਟੇਜਾਂ ਲੱਗਦੀਆਂ, ਜਿਵੇਂ ਪਹਿਲਾਂ ਕਿਹਾ ਸੀ ਇੱਕ ਬਾਦਲ ਅਕਾਲੀ ਦਲ ਦੀ ਜਿਹੜੀ ਐਸ ਜੀ ਪੀ ਸੀ ਅਤੇ ਬਾਦਲ ਅਕਾਲੀ ਦਲ ਦੀ ਸਟੇਜ ਹੋ ਗਈ, ਇੱਕ ਸਰਕਾਰ ਦੀ ਸਟੇਜ ਹੋ ਗਈ ਅਤੇ ਇੱਕ ਬਾਬਾ ਸਰਬਜੋਤ ਸਿੰਘ ਬੇਦੀ ਦੀ ਹੋ ਗਈ, ਫਿਰ ਤਾਂ 3 ਸਟੇਜਾਂ ਲੱਗਣਗੀਆਂ। ਜੇ ਹੁਣ ਇੱਕ ਸ਼ੁਰੂਆਤ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਨੇ, ਜੇ ਉਸ ਦੇ ਉੱਤੇ ਸੱਚੇ ਦਿਲੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ 21 ਤਰੀਕ ਨੂੰ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਹੋ ਰਹੀ ਆ, ਉਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਵਿਚਾਰੀਆਂ ਜਾਣਗੀਆਂ, ਔਰ ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਕਿ ਮੈਨੂੰ ਇਕੱਲੇ ਨੂੰ ਹਾਲੇ ਪ੍ਰੈਸ਼ਰਾਈਜ਼ ਨਾ ਕਰੋ,
मैं थोनू 21 तरीक नू मीटिंग करन तो बाद सारी गल जिहड़ी हैगी सब दे सामने लियाऊंगा। चलो एक छोटा ब्रेक लैने, ब्रेक तो वापस आवांगे। बहुत थावां ते चर्चा चल रही हैगी कि धार्मिक मुद्दियां ते बहुत ज़्यादा चर्चावां हो रही हैगियां कि एक दूजे नू वंडन की कोशिश हो रही है, पर यह मंच तुहाडे नाल वादा करदा कि असीं सांझ की गल करदे हैगे आ। जदों बाबे नानक की गल करदे आ, असीं वार वार गल करदे आ, ते बाबे नानक ने समाजिक न्याय की गल कीती सी। जदों बाबे नानक का फलसफा सारा नू समझ आ जाएगा, तो सियासत नू समझ भी आ जाएगा, किसानी ते जवानी नू की देना हैगा ते उहनां लई करना की हैगा, क्योंकि बाबे नानक ने तां मनुखता की गल की सी। जो मनुखता की गल असी कर ला पावे तो फिर सानू यह भी समझ आ जाएगा कि धर्म के आधार पर बहस कहोजी होनी चाहिए है, तो सांझ की गल है जिहड़ा वो किहड़ा मीडिया हाउस करता है तो किहड़ा नहीं करता, उस विच वखरेवा करके चलिया करो। ब्रेक तो वापस आके सारे सवाल करूंगा। जो ਅਸੀਂ ਸਵਾਲ ਇੱਕੋ ਪੁੱਛ ਰਿਹਾ, ਸਵਾਲ ਅਸੀਂ ਇਹ ਪੁੱਛ ਰਹੇ, ਪੰਜ ਸਿੰਘ ਸਾਹਿਬਾਨਾਂ ਤੋਂ ਸਿਆਸਤਦਾਨਾਂ ਨੂੰ ਸਾਂਝੀ ਵਾਲਤਾ ਦਾ ਫਲਸਫਾ ਕਿੰਨਾ ਸਮਝ ਆਵੇਗਾ। ਹਰਜੀਤ ਸਿੰਘ ਜੀ, ਥੋੜ੍ਹੀ ਜਿਹੀ ਹੁਣ ਉਮੀਦ ਜਾਗੀ ਹੈ, ਸਾਨੂੰ ਇੱਕ ਆਸ਼ਾਵਾਦੀ ਸੋਚ ਦੇ ਨਾਲ ਅੱਗੇ ਵਧਣਾ ਚਾਹੀਦਾ ਮੈਨੂੰ ਲੱਗਦਾ। ਨਹੀਂ, ਮੇਰਾ ਖਿਆਲ ਇਹ ਦੋ ਤਿਰਾਂ ਦੀ ਹੀ ਗੱਲ ਹੋ ਰਹੀ ਹੈ, ਸਰਕਾਰ ਦੀ, ਐਸ ਜੀ ਪੀ ਸੀ ਦੀ, ਅਕਾਲੀ ਦਲ ਦੀ। ਲੇਕਿਨ ਮੈਨੂੰ ਲੱਗਦਾ ਹੈ ਕਿ ਜਿਹੜੀ ਆਮ ਸਿੱਖ ਸੰਗਤ ਹੈ, ਉਸਨੇ ਤਾਂ ਉੱਥੇ ਗੁਰੂ ਨੂੰ ਆਪਣਾ ਜੋ ਹੈ ਸਤਿਕਾਰ ਪੇਟ ਕਰਨ ਜਾਣਾ ਹੈ, ਗੁਰੂ ਨੂੰ ਜੋ ਹੈ ਆਪਣੇ ਨੂੰ ਤੁਹਾਡਾ ਬੜਾ ਵੈਲਿਡ ਪੁਆਇੰਟ ਲੱਗਿਆ। ਯਾ ਇਸ ਵਾਸਤੇ ਜਾਣਾ ਹੈ, ਕੋਈ ਸਰਕਾਰ ਸਮਝੇ, ਐਸ ਜੀ ਪੀ ਸੀ ਸਮਝੇ, ਅਕਾਲੀ ਦਲ ਸਮਝੇ ਕਿ ਅਸੀਂ ਕੋਈ ਉੱਥੇ ਇਹਨਾਂ ਦੀ ਚੌਧਰ ਦੀ ਲੜਾਈ ਹੈ, ਸਿੱਖ ਸੰਗਤ ਦੀ ਜਿਹੜੀ ਉਹ ਸ਼ਰਧਾ ਦਾ ਪੱਖ ਹੈਗਾ। ਇਸ ਕਰਕੇ ਕੋਈ ਬਾਲਾ ਮੈਨੂੰ ਰਹੀ ਗੱਲ ਕਿ ਜੋ ਹੁਣ ਕੱਲ੍ਹ ਦਾ ਸਟੈਪ ਹੈਗਾ ਸਰਕਾਰ ਵੱਲੋਂ ਨੁਮਾਇੰਦੇ ਗਏ ਨੇ ਆਪਣਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਮਿਲੇ ਨੇ, ਮੈਨੂੰ ਹਲੇ ਵੀ ਸ਼ੱਕ ਹੈ ਕਿ ਇਹ ਗੱਲ ਸਿਰੇ ਇਸ ਤਰੀਕੇ ਨਹੀਂ ਚੜ੍ਹਨੀ। ਸ਼ੱਕ ਕਹਿੰਦੇ ਤੇ ਆ, ਸ਼ੱਕ ਮੈਨੂੰ ਇਸ ਤਰੀਕੇ ਹੈ ਕਿ ਪਹਿਲੀ ਚੀਜ਼ ਤਾਂ ਇਹ ਹੈ ਕਿ ਬਾਦਲ ਕਿਸੇ ਤਰੀਕੇ ਵੀ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰ ਸਕਦੇ ਕਿ ਉਸ ਪੰਥਕ ਪਲੈਟਫਾਰਮ ਦੇ ਉੱਤੇ ਅਸੀਂ ਕਾਂਗਰਸ ਨੂੰ ਲਾਓ। ਮੈਂ ਥੋੜ੍ਹਾ ਸਵਾਲ ਐਡ ਆਨ ਕਰਦਾ ਹਰਦੀਪ ਸਿੰਘ ਜੀ, ਮੈਂ ਸਵਾਲ ਐਡ ਆਨ ਕਰਦਾ। ਚਰਨਜੀਤ ਚੰਨੀ ਨੇ ਮੀਟਿੰਗ ਤੋਂ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜ਼ਰੀਏ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹ ਸਾਡੇ ਸਮਾਗਮ ਨੂੰ ਠਿੱਬੀ ਲਾ ਸਕਦਾ ਹੈਗਾ। ਹੁਣ ਜਿਹੜੀ ਬੈਠਕ ਹੁੰਦੀ ਹੈ, ਉਸ ਬੈਠਕ ਤੋਂ ਬਾਅਦ ਬਿਆਨਾਂ ਦੇ ਵਿੱਚ ਕੋਈ ਤਬਦੀਲੀ ਨਜ਼ਰ ਆਉਂਦੀ ਤੁਹਾਨੂੰ? ਨਹੀਂ, ਮੈਨੂੰ ਕੋਈ ਐਸੀ ਗੱਲਬਾਤ ਨਹੀਂ ਲੱਗਦੀ। ਉਹਦਾ ਰੀਜ਼ਨ ਆ, ਦੇਖੋ ਇੱਕ ਸਾਈਡ 'ਤੇ ਸਰਕਾਰ ਕਹਿੰਦੀ ਅਸੀਂ 52 ਕਰੋੜ ਲਾ ਦਿੱਤਾ ਅਤੇ ਸਟੇਜ ਬਣ ਗਈ, ਉੱਥੇ ਟੈਂਟ ਸਿਟੀ ਬਣ ਗਿਆ, ਐਵਰੀਥਿੰਗ ਅਸੀਂ ਕਰ ਲਿੱਤਾ, ਰਾਈਟ ਜੀ, ਵੀ ਨਵੀਂ ਸਟੇਜ ਨਾ ਲਾਓ। ਦੂਸਰੀ ਤਰਫ ਜਿਹੜਾ ਹੈਗਾ ਉਹ ਐਸ ਜੀ ਪੀ ਸੀ ਵੱਲੋਂ ਜਿਹੜੀ ਸਟੇਜ ਦੀ ਗੱਲ ਕੀਤੀ ਗਈ, ਉਸਦਾ 4 ਕਰੋੜ ਐਡਵਾਂਸ ਦੇ ਦਿੱਤਾ ਗਿਆ। ਸੋ ਸਟੇਜਿਸ ਤਾਂ 2 ਲੱਗਣੀਆਂ ਹੀ ਲੱਗਣੀਆਂ ਨੇ, ਮਨੀ ਹੈਜ਼ ਬੀਨ ਪੇਡ, ਇਹ ਜੋ ਇਨਫੋਰਮੇਸ਼ਨ ਹੈਗੀ ਹੈ। ਸੋ ਐਸੇ ਹਾਲਾਤ ਵਿੱਚ ਮੈਕਸ ਟੂ ਦਾ ਮੈਕਸੀਮਮ ਜਿਹੜੀ ਗੱਲ ਨਿਕਲ ਕੇ ਆਉਣੀ ਆ ਉਹ ਹੈਗੀ ਹੈ ਕਿ ਉਹ ਜੇ 2 ਦਿਨ ਦਾ ਪ੍ਰੋਗਰਾਮ ਹੈ ਤਾਂ 1 ਦਿਨ ਉੱਥੇ ਹੋਏਗਾ, 1 ਦਿਨ ਉੱਥੇ ਹੋਏਗਾ, ਇਸ ਤਰੀਕੇ ਹੋਏਗਾ, ਇਸ ਤੋਂ ਵੱਧ ਕੁਛ ਨਹੀਂ ਹੋ ਸਕਦਾ, 11-12 ਹੋ ਸਕਦਾ। ਸੈਕਿੰਡਲੀ ਚੀਜ਼ ਇਹ ਹੈਗੀ ਹੈ ਕਿ ਦੇਖੋ ਜੇ ਅਕਾਲੀ ਦਲ ਅੱਜ ਇਹ ਐਕਸੈਪਟ ਕਰ ਲੈਂਦਾ ਕਿ ਉਹ ਸਰਕਾਰ ਦੇ ਨਾਤੇ ਜਾਂ ਕਿਸੇ ਢੰਗ ਨਾਲ ਵੀ ਕਾਂਗਰਸ ਆ ਕੇ ਕਰਦੀ ਹੈ, ਤੇ ਅਕਾਲੀ ਦਲ ਕੋਲ ਤਾਂ ਉਹਨਾਂ ਦੇ ਗੈਰ ਪੰਥਕ ਹੋਣ ਦਾ ਜਾਂ ਪੰਥ ਵਿਰੋਧੀ ਹੋਣ ਦਾ ਇਸ਼ੂ ਹੀ ਨਹੀਂ ਰਹਿ ਜਾਣਾ ਹੈਗਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਅਕਾਲੀ ਦਲ ਇਸ ਨੂੰ ਭਾਵੇਂ ਕੋਈ ਰਸਤਾ ਅਡਾਪਟ ਕਰੇ, ਕਿਉਂਕਿ ਯਾਨੀ ਹਰਪ੍ਰੀਤ ਸਿੰਘ ਨੂੰ ਕੀ ਹੈ, ਜਿਸ ਤਰੀਕੇ ਡਾਇਰੈਕਸ਼ਨ ਹੋਏਗੀ ਉਹ ਕੋਈ ਨਾ ਕੋਈ ਰਾਹ ਰਸਤਾ ਇਹੋ ਜਿਹਾ, ਉਹਨਾਂ ਦੀ ਬਲੀ ਲੈ ਲੈਣਗੇ ਐਕਟਿੰਗ ਜਥੇਦਾਰੇ ਉਹਨਾਂ ਨੂੰ ਪਾਸੇ ਕਰਕੇ। ਇੱਕ ਹੋਰ ਮੇਜਰ ਗੱਲ ਹੈ ਕਿ ਅੱਜ ਜਿਹੜਾ ਹੈਗਾ ਜਿਹੜੀਆਂ ਪੰਥ ਵਿਰੋਧੀ ਧਿਰਾਂ ਨੇ ਜਿਹੜੀਆਂ ਕਿ ਇੱਕ ਬੰਦੇ ਨੂੰ ਕੌਮ ਦਾ ਮਾਲਕ ਬਣਾ ਕੇ ਪੇਸ਼ ਕਰਦੀਆਂ ਨੇ ਅਤੇ ਫਿਰ ਉਸ ਨੂੰ ਆਪਣੇ ਕਬਜ਼ੇ 'ਚ ਕਰਕੇ ਸਿੱਖਾਂ ਨੂੰ ਕਾਬਜ ਕਰਦੀਆਂ ਨੇ, ਉਹ ਧਿਰਾਂ ਜਿਹੜੀਆਂ ਨੇ ਚਾਹੁੰਦੀਆਂ ਨੇ ਕਿ ਉਹ ਮੁੜ ਕੇ ਉਹੀ ਜਿਹੜਾ ਹੈਗਾ ਇੱਕ ਇੰਡੀਵਿਜੁਅਲ ਹੈਗਾ ਉਸ ਦੀ ਪੋਸਟ, ਉਸ ਦੀ ਥਾਂ ਨੂੰ ਇਸ ਤਰੀਕੇ ਰਿਵਾਈਵ ਕਰ ਦਿੱਤਾ ਜਾਏ ਜਿਹੜੀ ਲੋਕਾਂ 'ਚੋਂ ਖੁਸ਼ ਚੁੱਕੀ ਹੈ, ਉਸ ਲਈ ਅਕਾਲੀ ਦਲ ਵੀ ਕੰਮ ਕਰਦਾ ਪਿਆ ਤੇ ਕਾਂਗਰਸ ਵੀ ਕੰਮ ਕਰਦੀ। ਸਾਰੀ ਇਹ ਐਕਸਰਸਾਈਜ਼ ਜਥੇਦਾਰ ਸਾਹਿਬ ਦੇ ਰਿਵਾਈਵਲ ਵਾਲਾ ਹੈਗਾ, ਜਿਸ ਵਿੱਚ ਕਾਂਗਰਸ ਵੀ ਬਕਾਇਦਾ ਯੋਗਦਾਨ ਪਾ ਰਹੀ ਹੈ। ਤੁਸੀਂ ਇਸ ਵਿੱਚ ਦਿੱਲੀ ਦੇ ਜਿਹੜੇ ਨਗਰ ਕੀਰਤਨ ਬਾਰੇ ਫੈਸਲਾ ਉਹਦਾ ਵੀ ਜ਼ਿਕਰ ਕਰਨਾ ਸਾਰੀਆਂ ਇਹੀ ਗੱਲ ਮੈਂ ਪਹਿਲਾਂ ਵੀ ਕੀਤੀ। ਠੀਕ ਹੈ, ਡਾਟੇ ਲੋ। ਹਾਂਜੀ, ਤੁਹਾਨੂੰ ਵੀ ਸ਼ੱਕ ਸ਼ੱਕ ਜਾਪਦਾ ਹੈਗਾ ਹਜੇ ਵੀ ਜਿਵੇਂ ਹਰਦੀਪ ਸਿੰਘ ਹਰਾਂ ਨੂੰ ਜਾਪਦਾ ਹੈਗਾ? ਅਨਫੋਰਚੂਨੇਟਲੀ, ਮਤਲਬ ਮੈਨੂੰ ਸਾਰਾ ਇਹ ਪ੍ਰਕਿਰਿਆ ਜਿਹੜੀ ਹਾਸੋਹੀਣੀ ਲੱਗਦੀ ਹੈ। ਗੱਲ ਮਤਲਬ ਗੁਰੂ ਨਾਨਕ ਦੇ 550 ਸਾਲ ਦੇ ਆਗਮਨ ਦਿਵਸ ਦੇ ਉੱਤੇ ਆ ਕਿ ਸਟੇਜਾਂ ਦੇ ਉੱਤੇ ਆ? ਮਤਲਬ ਮਕਸਦ ਕੀ ਹੈ? ਕਿੰਨਾ ਛੋਟਾਪਣਾ, ਕਿੰਨੀ ਸਮਾਲ ਮਾਈਂਡਡਨੈਸ ਆ ਦੋਨੇ ਪਾਸੇ। ਸਟੇਜ ਦੀ ਲੜਾਈ ਹੋ ਰਹੀ ਆ, 1 ਕਰੋੜ ਦਾ ਐਂ ਹੋ ਗਿਆ, 1 ਕਰੋੜ ਮੈਂ ਦੇ ਦਿੱਤਾ, ਕਿਹੜਾ ਪੈਸਾ, ਕਿੱਥੋਂ ਆਇਆ ਪੈਸਾ? ਤੁਸੀਂ ਲੋਕ ਭੁੱਖੇ ਮਰ ਰਹੇ ਆ ਪੰਜਾਬ ਦੇ ਵਿੱਚ, ਲੋਕ ਖੁਦਕੁਸ਼ੀਆਂ ਕਰ ਰਹੇ, ਭੁੱਖੇ ਮਰਦੇ, ਗਰੀਬੀ ਦੀ ਸਤਾ ਤੋਂ ਵੀ ਨੀਚੇ ਆ ਕੇ, ਅਤੇ ਤੁਸੀਂ ਇਸ ਤਰੀਕੇ ਨਾਲ ਕੌਮ ਦਾ ਪੈਸਾ ਵੇਸਟ ਕਰ ਰਹੇ ਹੋ ਕਿਸ ਲਈ? ਆਪਣੀ ਹਉਮੈ ਲਈ। ਇਸ ਮੌਕੇ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਮਿਸ਼ਨ ਹੋਣਾ ਚਾਹੀਦਾ ਸਿੱਖ ਕਮਿਊਨਿਟੀ ਦਾ, ਸਿੱਖ ਕੌਮ ਦਾ, ਕਿ ਕੀ ਮੈਸੇਜ ਦੇ ਰਹੇ ਹੋ ਤੁਸੀਂ ਸਿੱਖਾਂ ਨੂੰ, ਅਤੇ ਕੀ ਮੈਸੇਜ ਦੇ ਰਹੇ ਹੋ ਤੁਸੀਂ ਨੌਨ ਸਿੱਖਾਂ ਨੂੰ ਆਲ ਓਵਰ ਦੀ ਵਰਲਡ? ਉਹ ਨਾਨਕ ਨਾਮ ਲੇਵਾ ਤੋਂ ਵੀ ਉੱਪਰ ਉੱਠ ਕੇ ਜਿਹੜੇ ਨੌਨ ਸਿੱਖ ਹੈਗੇ ਆ
ਉਹਨਾਂ ਨੂੰ ਤੁਸੀਂ ਕਿਹੜੀ ਗੱਲ ਦੱਸ ਰਹੇ ਹੋ, ਕਿਹੜੀ ਗ੍ਰੈਂਜਰ ਆ ਗੁਰੂ ਨਾਨਕ ਦੀ, ਕਿਹੜੀ ਕੰਟਰੀਬਿਊਸ਼ਨ ਆ, ਯੂਨੀਕ ਕੰਟਰੀਬਿਊਸ਼ਨ ਆ ਗੁਰੂ ਨਾਨਕ ਦੀ ਟੂ ਦੀ ਵੈਲਬੀਇੰਗ ਆਫ ਦੀ ਹਿਊਮੈਨਿਟੀ। ਇਸ ਵੇਲੇ ਮੌਕਾ ਇਹ ਆ, ਜ਼ੋਰ ਇਸ ਗੱਲ 'ਤੇ ਲੱਗਣਾ ਚਾਹੀਦਾ ਸੀ ਕਿ ਇਸ ਕਿਸਮ ਦਾ ਅਸੀਂ ਮੈਸੇਜ ਦੇਈਏ ਜਿਹੜਾ ਗੁਰੂ ਨਾਨਕ ਦੀ ਸਪਿਰਿਟ ਦੇ ਨਾਲ, ਗੁਰੂ ਨਾਨਕ ਦੀ ਆਈਡੀਓਲੋਜੀ ਨਾਲ, ਗੁਰੂ ਨਾਨਕ ਦੀ ਵਿਚਾਰਧਾਰਾ ਦੇ ਨਾਲ ਟੈਲੀ ਕਰਦਾ ਹੋਵੇ। ਲੜਾਈ ਤਾਂ ਮੁੱਕ ਗਈ, ਸਾਰਾ ਜ਼ੋਰ ਤਾਂ ਲੱਗ ਗਿਆ ਸਟੇਜਾਂ ਦੇ ਉੱਤੇ। ਔਰ ਮੈਂ ਸਮਝਦਾ ਇਸ ਵੇਲੇ ਮੈਂ ਇੱਕ ਮਤਲਬ ਵਾਰਨ ਕਰਨਾ ਚਾਹੁੰਦਾ ਸਾਡੀ ਕਮਿਊਨਿਟੀ ਨੂੰ, ਜਿਹੜੀ ਲੀਡਰਸ਼ਿਪ ਆ ਸਿੱਖਾਂ ਦੀ ਉਹ ਹਿੰਦੁਸਤਾਨ ਦੇ ਸਿੱਖ ਲੀਡਰਾਂ ਤੋਂ ਖੁਸ਼ ਚੁੱਕੀ ਹੈ। ਉਹ ਇਸ ਵੇਲੇ ਜਗਮੀਤ ਸਿੰਘ ਲੀਡਰ ਦੇ ਰਿਹਾ, ਵਰਲਡ ਲੈਵਲ ਦੇ ਉੱਤੇ ਸਿੱਖਾਂ ਦਾ ਲੀਡਰ ਬਣੇਗਾ। ਮੇਰੀ ਇਹ, ਮੈਂ ਜਿੰਨਾ ਉਸ ਬੰਦੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ, ਇਸ ਕਿਸਮ ਦਾ ਆਈਡੀਅਲ ਮੈਨ ਅੱਜ ਪਹਿਲਾਂ ਲੀਡਰਸ਼ਿਪ ਸਿੱਖਾਂ ਦੀ ਜਾਂਦੀ ਸੀ ਇਸ ਮੁਲਕ ਤੋਂ, ਇਸ ਸੂਬੇ ਤੋਂ ਦੂਜੇ ਮੁਲਕਾਂ ਦੇ ਵਿੱਚ। ਅੱਜ ਜਿਹੜੀ ਲੀਡਰਸ਼ਿਪ ਜਾਏਗੀ ਦੂਸਰੇ ਮੁਲਕ ਤੋਂ ਆ ਕੇ ਹਿੰਦੁਸਤਾਨ, ਇਹ ਸਾਰੇ ਇਸੀ ਧਰਤੀ ਤੇ ਗਏ ਸਿੱਖਾਂ ਨੂੰ ਵਾਪਸ ਲਿਆਉਣਾ ਪਊਗਾ। ਨਹੀਂ, ਵਾਪਸ ਲਿਆਉਣ ਦੀ ਨਹੀਂ ਗੱਲ, ਕੁਐਸਚਨ ਲੀਡਰਸ਼ਿਪ ਦਾ ਤੁਸੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੁਐਸਚਨ ਲੀਡਰਸ਼ਿਪ ਦਾ ਇੱਥੇ ਕੌਣ ਕੌਣ ਸੀ, ਇੱਥੇ ਲੀਡਰ ਕੋਈ ਨਹੀਂ ਹੈਗਾ, ਇੱਥੇ ਦੇ ਆਰ ਆਲ ਫੇਲਡ ਲੀਡਰਸ, ਦੇ ਹੈਵ ਫੇਲਡ ਦੀ ਸਿੱਖ ਕਮਿਊਨਿਟੀ, ਦੇ ਹੈਵ ਫੇਲਡ ਗੁਰੂ ਨਾਨਕ। ਮੈਂ ਜੋ ਗੱਲ ਕਹਿ ਰਿਹਾ, ਇਸ ਵੇਲੇ ਜ਼ਰੂਰਤ ਸੀ ਕਿ ਗੁਰੂ ਨਾਨਕ ਦੀ ਸਪਿਰਿਟ ਨੂੰ, ਮੈਸੇਜ ਨੂੰ ਕਲੀਅਰ ਕਰਦੇ ਵੀ ਹਾਉ ਇਟ ਇਜ਼ ਰੈਲੇਵੈਂਟ ਐ ਇਨ ਦਾ ਪ੍ਰੈਜੈਂਟ ਜੰਕਚਰ ਟੂ ਦੀ ਸਿੱਖ ਕਮਿਊਨਿਟੀ ਐਂਡ ਆਲਸੋ ਟੂ ਦੀ ਨੌਨ ਸਿੱਖਸ ਆਲ ਓਵਰ ਦੀ ਵਰਲਡ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ ਕਿ ਨੌਨ ਸਿੱਖਸ ਦੇ ਕੋਲ ਕਿਹੜਾ ਮੈਸੇਜ ਆ ਰਿਹਾ ਜਾ ਰਿਹਾ। ਤਾਂ ਧਾਨੀ ਸਾਹਿਬ, ਤੁਸੀਂ ਆਪਦੀ ਹੋਮੇ ਨੂੰ ਪੱਠੇ ਪਾ ਰਹੇ ਹੋ, ਸਵਾਲ ਤੁਹਾਡੇ 'ਤੇ ਉੱਠਦੇ ਪਏ ਆ ਕਿਉਂਕਿ ਕਾਂਗਰਸ ਦਾ ਨੁਮਾਇੰਦਾ ਤਾਂ ਅੱਜ ਕੱਲ੍ਹ ਕੋਈ ਡਿਬੇਟ 'ਚ ਆ ਹੀ ਨਹੀਂ ਰਿਹਾ, ਸਾਰੇ ਬਿਜ਼ੀ ਹੈਗੇ ਆ ਜਿਮਨੀ ਚੋਣਾਂ ਦੇ ਵਿੱਚ। ਤੁਸੀਂ ਆ ਰਹੇ ਹੋ, ਚਲੋ ਤੁਹਾਡਾ ਵੈਲਕਮ ਹੈਗਾ, ਪਰ ਹੋਮੇ ਨੂੰ ਪੱਠੇ ਪਾਉਣੇ ਬੰਦ ਕਰ ਦਿਓ। ਨਹੀਂ, ਮੇਰੀ ਮੈਂ ਦੇਖੋ ਕੇ ਪੀ ਜੀ, ਤੁਹਾਡੇ ਕੁਐਸਚਨ ਨੂੰ ਮੇਰਾ ਇਤਰਾਜ਼ ਹੈਗਾ। ਤੁਸੀਂ ਕਿਹਨੂੰ ਪੱਠੇ ਪਾਉਣ ਦੀ ਗੱਲ ਕਰ ਰਹੇ ਆ? ਅੱਜ ਤੱਕ ਦੀ ਢਿੱਲੋ ਸਾਹਿਬ ਨੇ ਸਵਾਲ ਚੁੱਕਿਆ, ਮੈਂ ਉਹ ਸਵਾਲ ਤੁਹਾਡੇ ਅੱਗੇ ਰੱਖਿਆ, ਮੇਰਾ ਕੁਐਸਚਨ ਮੇਰਾ ਵੀ ਕਲੀਅਰ ਹੋ ਗਿਆ, ਤੇਰਾ ਹੋਮੇ ਨੂੰ ਪੱਠੇ ਪਾ ਰਹੀਆਂ, ਮੇਰਾ ਵੀ ਕਲੀਅਰ ਹੋਣ ਦਿਓ ਨਾ। ਹਾਂ ਬੋਲੋ। ਹੁਣ ਤੱਕ ਦੀ ਜਿਹੜੀ ਹੈਗੀ ਆ ਲੜਾਈ ਹੈਗੀ ਆ ਜਾਂ ਤਾਲਮੇਲ ਕਮੇਟੀ ਦੀ ਗੱਲ ਹੈਗੀ ਆ ਬਿਟਵੀਨ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੇ ਹਰਦੀਪ ਸਿੰਘ ਵੀ ਮੈਂਬਰ ਹੈਗੇ ਆ, ਇਹਨਾਂ ਦੇ ਔਰ ਜਿਹੜਾ ਹੈਗਾ ਕਾਂਗਰਸ ਦੇ ਵਿਚਾਲੇ ਸੀ, ਹੁਣ ਤੱਕ ਜਿਹੜੀ ਹੈਗੀ ਹੈ ਸਾਡੀ ਕੋਈ ਭੂਮਿਕਾ ਨਹੀਂ, ਮੈਂ ਦੱਸਦਾ ਜੀ। ਨਹੀਂ, ਮੈਂਬਰਾਂ ਦੀ ਤੇ ਸਾਡੀ ਕੋਈ ਉਹ ਨਹੀਂ ਹੈ, ਇਹ ਤਾਂ ਗੱਲ ਪੋਲੀਟੀਕਲ ਪਾਰਟੀ ਅਕਾਲੀ ਦਲ ਵਰਸਸ ਕਾਂਗਰਸ ਹੈ। ਨਹੀਂ, ਜਿਹੜੀ ਤਾਲਮੇਲ ਕਮੇਟੀ ਵਾਲੀ ਗੱਲ ਹੈਗੀ ਹੈ, ਦੇਖੋ ਉਹ ਤੁਹਾਡੇ ਵਿਚਾਲੇ ਹੀ ਹੈਗੀ ਹੈ, ਚਾਹੇ ਉਹ ਲੋਹਵਾਲ ਸਾਹਿਬ ਹੈਗੇ ਆ। ਮੈਂ ਸਾਹਿਬ ਵੈਸੇ ਮੁੱਦਾ ਨਹੀਂ ਹੈਗਾ ਸੀ, ਪਰ ਇਹ ਵਿੱਚ ਹੋਣਾ ਪਊਗਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਵੀ ਬਿਆਨ ਹੁੰਦਾ ਅਕਾਲੀ ਦਲ ਉਸ ਤੇ ਰਿਐਕਟ ਕਰਦਾ ਕਿ ਅਸੀਂ ਉਸ ਨੂੰ ਮੰਨਾਂਗੇ ਜ਼ਰੂਰ। ਜਦੋਂ RSS ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੁਝ ਬੋਲਿਆ ਜਾਂਦਾ, ਉਹ ਕਹਿੰਦੇ ਜੋ ਜਸਦਰ ਸਾਹਿਬ ਨੇ ਕਹਿਤਾ ਉਹੀ ਅਸੀਂ ਕੁਝ ਨਹੀਂ ਬੋਲਣਾ ਕਾ। ਜਦੋਂ ਅਕਾਲ ਤਖਤ ਸਾਹਿਬ ਵੱਲੋਂ ਇਸ ਤੇ ਕਮੈਂਟ ਕੀਤਾ ਜਾਂਦਾ, ਉਹ ਤੁਸੀਂ ਫਟਾਫਟ ਸਿਆਸਤ ਕੁਝ ਜਾਂਦੇ, ਬਿਲਕੁਲ ਨਹੀਂ, ਤੁਸੀਂ ਜਿਵੇਂ ਸੂਟ ਕਰਦਾ ਜਸਦਰ ਸਾਹਿਬ ਦੇ ਬਿਆਨ ਨੂੰ ਉਵੇਂ ਲੈ ਕੇ ਬਹਿ ਜਾਂਦੇ ਹੋ। ਨਹੀਂ, ਤੁਹਾਡੇ ਚੈਨਲ ਦੇ ਉੱਤੇ ਮੈਂ ਰਿਐਕਟ ਕਰਕੇ ਗਿਆ ਹੈਗਾ ਕਿ ਜੋ ਹਿੰਦੂ ਰਾਸ਼ਟਰ ਵਾਲੀ ਗੱਲ ਹੈਗੀ ਹੈ, ਮੈਂ ਪੂਰੇ ਤਰੀਕੇ ਦੇ ਨਾਲ ਕੰਡਮ ਕਰਕੇ ਗਿਆ ਹੈਗਾ। ਤੁਹਾਡੇ ਲੀਡਰ ਦਾ ਬਿਆਨ ਹੈ, ਮੈਂ ਕੋਈ ਕਮੈਂਟ ਨਹੀਂ ਕਰਨਾ ਇਹਦੇ। ਦੇਖੋ, ਸੁਣਿਆ ਕਰੋ, ਆਪਣੇ ਲੀਡਰਾਂ ਨੂੰ ਸੁਣਿਆ ਕਰੋ। ਮੈਂ ਸੁਣਿਆ ਜੀ, ਦੇਖੋ ਉਹਨੇ ਇਹੀ ਕਿਹਾ ਨਾ ਵੀ ਇਸ ਟਾਈਮ ਹਾਲੇ ਮੈਂ ਕੋਈ ਕਮੈਂਟ ਨਹੀਂ ਇਹਦੇ ਤੇ ਕਰਨਾ ਚਾਹੁੰਦਾ। ਮੈਂ ਤਾਂ ਤੁਹਾਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਕਮੇਟੀ ਤੇ ਕਾਂਗਰਸ ਵਿਚਾਲੇ ਲੜਾਈ ਕਰਤੀ ਸੀ ਨਾ, ਇਸ ਲਈ ਮੈਂ ਕਹਿ ਰਿਹਾ। ਉੱਥੇ ਮੈਂ ਅੱਜ ਵੀ ਕਹਿ ਰਿਹਾ, ਤੁਸੀਂ ਸੰਗਤ ਨਹੀਂ ਬੋਲਦੇ। ਦੇਖੋ, ਮੈਂ ਅੱਜ ਵੀ ਇੱਕ ਗੱਲ ਕਹਿ ਰਿਹਾ, ਦੇਖੋ ਮੇਰੀ ਗੱਲ ਸੁਣੋ। ਕੇਂਦਰੀ ਕੈਬਨਿਟ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿੰਦਾ ਇੱਕ ਦੇਸ਼ ਇੱਕ ਭਾਸ਼ਾ, ਤੇ ਕੇਂਦਰ ਦੀ ਕੈਬਨਿਟ ਦੇ ਵਿੱਚ ਹੀ ਬੀਬੀ ਹਰਸਿਮਰਤ ਕੌਰ ਬਾਦਲ ਬੈਠੀ ਹੈ, ਉਹ ਕਿਉਂ ਨਹੀਂ ਕਹਿੰਦੀ ਕਿ ਇੱਕ ਦੇਸ਼ ਇੱਕ ਭਾਸ਼ਾ ਵਾਲਾ ਜਿਹੜਾ ਬਿਆਨ ਹੈ ਗਲਤ ਹੈ? ਦੇਖੋ, ਬੋਲਿਆ ਮੇਰੀ ਇੱਕ ਗੱਲ, ਉਹ ਜਥੇਦਾਰ ਸਾਹਿਬ ਬੋਲਦੇ ਆ, ਦੇਖੋ ਤੇ ਉਹ ਕਹਿ ਦਿੰਦੇ ਕਿ ਜਥੇਦਾਰ ਸਾਹਿਬ ਨੇ। ਪੀਰ ਮੁਹੰਮਦ ਸਾਹਿਬ, ਮੇਰੀ ਗੱਲ ਸੁਣੋ ਇੱਕ ਮਿੰਟ ਜੀ। ਜਿਹੜੀ ਗੱਲ ਇਹਨਾਂ ਨੇ ਕਹੀ ਹੈ ਕਿ ਕਾਂਗਰਸ ਨੂੰ ਸ਼੍ਰੋਮਣੀ ਅਕਾਲੀ ਦਲ ਮਨਜ਼ੂਰ ਨਹੀਂ ਕਰਦੀ, ਜਿੱਥੇ ਵਰਡ ਇਹ ਕਾਂਗਰਸ ਦੀ ਗੱਲ ਕਰਨਗੇ ਨਾ, ਮੈਂ ਵੀ ਇਹ ਗੱਲ ਕਹਿਣਾ ਕਿ ਕਾਂਗਰਸ ਨੂੰ ਕਦੇ ਵੀ ਅਕਾਲ ਤਖ਼ਤ ਸਾਹਿਬ ਨੂੰ ਕਦੇ ਵੀ ਉਹਨੇ ਜਿਹਨੇ ਅਕਾਲ ਤਖ਼ਤ ਨੂੰ ਢਾਇਆ ਹੋਵੇ, ਜਿਹਨੇ ਹਰਿਮੰਦਰ ਸਾਹਿਬ ਨੂੰ ਢਾਇਆ ਹੋਵੇ, ਉਹਨੂੰ ਕਦੇ ਮਨਜ਼ੂਰ ਨਹੀਂ ਕਰਨਾ ਚਾਹੀਦਾ। ਹਾਂ, ਉਹਨਾਂ ਨਾਲ ਮੀਟਿੰਗਾਂ ਕਿਉਂ ਕਰਾਉਂਦੇ ਰਹੇ? ਮੇਰੀ ਸੁਣੋ, ਸਰਕਾਰ ਨਾਲ ਮੀਟਿੰਗਾਂ ਹੋ ਰਹੀਆਂ, ਕਾਂਗਰਸ ਨਾਲ ਜਥੇਦਾਰ ਸਾਹਿਬ ਕੋਲ ਭੇਜਿਆ ਕਿ ਨਹੀਂ? ਪਹਿਲਾਂ ਤੁਸੀਂ ਭੇਜਦੇ ਰਹੇ, ਇਹਨੇ ਅਸੀਂ ਦੀਏ ਥਾਂ ਤੇ ਭੇਜਿਆ ਹੈਗਾ ਕਾਂਗਰਸ ਦੇ ਨਾਲ। ਤੁਸੀਂ ਆਪਣੀ ਤਾਲਮੇਲ ਕਮੇਟੀ ਬਣਾਈ ਉਹਨਾਂ ਨਾਲ ਬੈਠ ਕੇ, ਜਿਨ੍ਹਾਂ ਲੋਕਾਂ ਨੇ, ਦੇਖੋ ਤੁਹਾਡੀ ਪੀਰ ਮੁਹੰਮਦ ਸਾਹਿਬ ਹੋਊਗੀ ਸਾਂਝ, ਸਾਡੀ ਕੋਈ ਤਾਲਮੇਲ ਕਮੇਟੀ ਜਿਹੜੀ ਬਣਾਈ ਹੈ, ਦੇਖੋ ਤਾਲਮੇਲ ਸਰਕਾਰ ਦੀ ਹੈ, ਤੁਸੀਂ ਸਮਝਦੇ ਨਹੀਂ ਕਿ ਸਰਕਾਰ ਦੀ ਹੈ, ਸਰਕਾਰ ਦੀ ਹੈ, ਸਰਕਾਰ ਦੀ ਉਹ ਕਾਂਗਰਸ ਦੇ ਨਹੀਂ ਹੈ, ਸਰਕਾਰ ਔਰ SGPC ਦੀ ਹੈ। ਅਕਾਲ ਤਖ਼ਤ ਢਾਉਣ ਵਾਲੀ ਕਾਂਗਰਸ ਨੂੰ ਕਦੇ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲ ਤਖ਼ਤ ਸਾਹਿਬ ਮਨਜ਼ੂਰ ਨਹੀਂ ਕਰੂਗਾ।
ਜਥੇਦਾਰ ਤੇ ਕਿਹੜੀ ਸਾਂਝ ਦੀ ਜ਼ਿੰਮੇਵਾਰੀ ਹੈਗੀ ਹੈ? ਸਵਾਲ ਬੜਾ ਮਹੱਤਵਪੂਰਨ ਹੈਗਾ ਅਤੇ ਇਸ ਸਾਂਝ ਨੂੰ ਸਾਨੂੰ ਸੋਚਣਾ ਪਵੇਗਾ। ਜਿਹੜੀ ਇੱਥੇ ਸ਼ੱਕ ਕਿਹਾ ਜਾ ਰਿਹਾ ਹਰਦੀਪ ਸਿੰਘ ਹਰਾਂ ਨੇ ਸ਼ੱਕ ਜਿਤਾਇਆ ਹੈਗਾ ਅਤੇ ਢਿੱਲੋਂ ਸਾਹਿਬ ਕਹਿ ਰਿਹਾ ਕਿ ਮੈਨੂੰ ਹਾਸੋਹੀਣ ਸਥਿਤੀ ਲੱਗਦੀ ਹੈਗੀ ਹੈ ਅਤੇ ਪੀਰ ਮੁਹੰਮਦ ਸਾਹਿਬ ਨੂੰ ਲੱਗਦਾ ਹੈਗਾ ਕਿ ਹਜੇ ਵੀ ਸਟੇਜਾਂ ਜਿਹੜੀਆਂ ਉਹ ਮੰਡੀਆਂ ਜਾਣਗੀਆਂ ਅਤੇ ਧਾਰਨੀ ਸਾਹਿਬ ਆ ਜਿਹੜੇ ਉਹ ਕਹਿ ਰਹੇ ਹੈਗੇ ਕਿ ਕਾਂਗਰਸ ਸਿੱਖਾਂ 'ਤੇ ਹਮਲੇ ਕਰਨ ਲਈ ਜ਼ਿੰਮੇਵਾਰ ਹੈਗੀ ਹੈ। ਬਹੁਤ ਸਾਰੇ ਜੋ ਇਹੋ ਜਿਹੇ ਸਵਾਲ ਉੱਠਣ ਅਤੇ ਫਿਰ ਸਾਂਝ ਕਿਹੜੀ ਪਵੇ ਕੀ ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਕਰੂੰਗਾ ਜ਼ਰੂਰ। ਸਵਾਲ ਕੋਈ ਪੁੱਛ ਰਿਹਾ, ਸਵਾਲ ਅਸੀਂ ਇਹ ਪੁੱਛ ਰਹੇ ਪੰਜ ਸਿੰਘ ਸਾਹਿਬਾਨਾਂ ਤੋਂ ਸਿਆਸਤਦਾਨਾਂ ਨੂੰ ਸਾਂਝੀ ਵਾਲਤਾ ਦਾ ਫਲਸਫਾ ਕਿੰਨਾ ਸਮਝ ਆਵੇਗਾ। ਹਰਜੀਤ ਸਿੰਘ ਜੀ, ਇੱਕ ਮੇਰੇ ਕੋਲ ਸਰਕਾਰ ਦੀ ਪ੍ਰੈਸ ਰਿਲੀਜ਼ ਹੈ ਕਿ ਉਸ ਦੇ ਵਿੱਚ ਜਿਹੜਾ ਜ਼ਿਕਰ ਹੋਇਆ ਹੈ ਉਸ ਜ਼ਿਕਰ ਦੇ ਮੁਤਾਬਕ, ਜੇ ਕਿਤੇ ਮੈਂ ਗਲਤ ਹੋਵਾਂ ਮੈਨੂੰ ਕਰੈਕਟ ਵੀ ਕਰ ਦਿਓ, ਉਹਨਾਂ ਨੇ ਕਿਹਾ ਕਿ ਪੇਸ਼ਕਸ਼ ਦੇ ਵਿੱਚ ਕਿ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਮੁੱਖ ਮੰਤਰੀ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਉੱਥੇ ਥਾਂ ਮਿਲੇਗੀ, ਪ੍ਰਧਾਨ ਮੰਤਰੀ ਜਾਂ ਕੇਂਦਰ ਸਰਕਾਰ ਦਾ ਕੋਈ ਵੀ ਸੀਨੀਅਰ ਨੁਮਾਇੰਦਾ ਉੱਥੇ ਹੋਊਗਾ। ਮੈਨੂੰ ਇਉਂ ਲੱਗਦਾ ਪਿਆ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮੰਚ ਤੋਂ ਆਊਟ ਹੋ ਸਕਦੇ ਆ, ਇਹ ਵੀ ਦਿੱਕਤ ਹੈ ਕੀ ਹੈ, ਅਤੇ ਜੋ ਕੇਂਦਰ ਦਾ ਕੋਈ ਵੀ ਸੀਨੀਅਰ ਨੁਮਾਇੰਦਾ ਇਹਦਾ ਮਤਲਬ ਹਰ ਸਿੰਘ ਬਾਦਲ ਉੱਥੇ ਬੈਠ ਸਕਦੇ ਆ? ਇਹ ਕੋਈ ਵੱਡੀਆਂ ਗੱਲਾਂ ਨਹੀਂ ਹੈ। ਦੇਖੋ ਕੰਡੀਸ਼ਨ ਦੀ ਗੱਲ, ਜੇ ਮੈਂ ਇੱਕ ਗੱਲ ਕਹਾਂ ਕਿ ਜਿਹੜਾ ਤਾਂ ਪ੍ਰਬੰਧ ਕਰਨ ਦੀ ਗੱਲ ਸੀ ਉਹ ਸਰਕਾਰ ਦਾ ਠੀਕ ਹੈ। ਮੈਂ ਨਿੱਜੀ ਤੌਰ 'ਤੇ ਅਦਰਵਾਈਜ਼ ਕਹਾਂ ਕਿ ਸਰਕਾਰਾਂ ਨੂੰ ਪੰਥਕ ਇਸ਼ੂਜ਼ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਜੇ ਅੱਜ ਕਾਂਗਰਸ ਦੇ ਰਹੀ ਹੈ, ਇਹਦਾ ਰਾਹ ਖੋਲ੍ਹਿਆ ਅਕਾਲੀਆਂ ਨੇ, ਅਸੀਂ ਹਮੇਸ਼ਾ ਉਸ ਚੀਜ਼ ਨੂੰ ਅਪੋਜ਼ ਕਰਦੇ ਹਾਂ। ਕੱਲ੍ਹ ਨੂੰ ਬੀਜੇਪੀ ਦੀ ਸਰਕਾਰ ਹੋਏਗੀ ਤਾਂ ਫਿਰ ਬੀਜੇਪੀ ਕਰਵਾਏਗੀ ਸਾਰੇ ਸਮਾਗਮ, ਆਰਐਸਐਸ ਕਰਵਾਏਗੀ ਸਾਰੇ ਸਮਾਗਮ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਐਸਜੀਪੀਸੀ ਦੇ ਵਿੱਚ ਸਿਆਸੀ ਦਖਲਦਾਰੀ ਹੋਈ ਸੀ, ਇਸ ਕਰਕੇ ਕਾਂਗਰਸ ਵੀ ਇਹੋ ਜਿਹੀ ਦਖਲਦਾਰੀ ਕਰ ਰਹੀ ਹੈ? ਕਰੇਗੀ, ਸਾਰੇ ਕਰਨਗੇ। ਮੈਂ ਅਸੀਂ ਤਾਂ ਮੁੱਢ ਤੋਂ ਇਸੇ ਗੱਲ ਨੂੰ ਰੋਂਦੇ ਆ ਰਹੇ ਹਾਂ ਕਿ ਜੋ ਤੁਸੀਂ ਰਾਹ ਖੋਲ੍ਹਦੇ ਪਏ ਹੋ ਇਹ ਦੂਜੇ ਇਸ ਨੂੰ ਵਰਤਣਗੇ, ਉਦੋਂ ਫਿਰ ਤੁਹਾਨੂੰ ਜੋ ਹੈ ਪ੍ਰੋਬਲਮ ਹੋਏਗੀ। ਇੱਥੇ ਮੈਂ ਦੂਜੀ ਗੱਲ ਕਹਾਂ ਕਿ ਜਥੇਦਾਰ ਸਾਹਿਬ ਆਪ ਕੁਛ ਨਹੀਂ ਕਰ ਸਕਦੇ। ਤੁਸੀਂ ਕਹਿੰਦੇ ਹੋ ਕਿ ਜੇ ਉਹਨਾਂ ਨੇ ਹਿੰਦੂ ਰਾਸ਼ਟਰ ਦੇ ਨਾਂ ਦੇ ਉੱਤੇ ਬਿਆਨ ਉਹਨਾਂ ਨੇ ਦਿੱਤਾ, ਦੂਜਿਆਂ ਨੇ ਨਹੀਂ ਦਿੱਤਾ, ਅਤੇ ਜੇ ਪੰਜਾਬੀ ਭਾਸ਼ਾ ਸੰਬੰਧੀ ਬਿਆਨ ਦੀ ਗੱਲ ਹੈ ਕਿ ਜਥੇਦਾਰ, ਅਕਾਲੀ ਦਲ ਇੱਕ ਪਾਲਿਸੀ ਤਹਿ ਚੱਲ ਰਿਹਾ ਫਿਊਚਰ ਪਲਾਨ, ਫਿਊਚਰ ਪਲਾਨ ਕੱਲ੍ਹ ਨੂੰ ਐਸੀ ਸਥਿਤੀ ਬਣਦੀ ਹੈ, ਸਟੇਜ ਬਣਦੀ ਹੈ, ਜਾਂ ਜੇ ਇੱਕ ਪ੍ਰੈਸ਼ਰ ਬਣਾਉਣ ਦਾ ਬੀਜੇਪੀ ਦੇ ਉੱਤੇ ਕਿ ਕਿਸੇ ਤਰੀਕੇ ਇਕੱਠੇ ਤੁਰਦੇ ਰਹਿਣ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਜੋ ਇਹ ਬਿਆਨਬਾਜ਼ੀ ਹੋ ਰਹੀ ਹੈ ਇਹ ਪੋਲੀਟੀਕਲ ਏਜੰਡਾ, ਇਹ ਪੋਲੀਟੀਕਲ ਬਕਾਇਦਾ ਪੋਲੀਟੀਕਲ ਏਜੰਡਾ ਹੈ। ਉਹ ਇੱਕ ਟੀਮ ਨੂੰ ਅੱਗੇ ਤੋਰਤਾ ਕਿ ਤੁਸੀਂ ਫਰੰਟ ਤੇ ਜਾ ਕੇ ਕਰੋ, ਅਸੀਂ ਫਿਰ ਦੇਖਦੇ ਹਾਂ ਅਸੀਂ ਸਮੇਂ ਦੇ ਮੁਤਾਬਿਕ ਉਸ ਨੂੰ ਵਰਤਣਾ ਹੈ ਜਾਂ ਨਹੀਂ ਵਰਤਣਾ। ਪੀਰ ਮਸਾ, ਤੁਹਾਨੂੰ ਵੀ ਇਦਾਂ ਲੱਗਦਾ? ਦੇਖੋ ਜਿਹੜਾ ਪਿਛਲਾ ਜੋ ਤਜਰਬਾ ਹੈ ਉਹ ਤਜਰਬਾ ਤਾਂ ਇਹੋ ਹੀ ਗੱਲ ਕਹਿ ਰਿਹਾ ਜੋ ਇਹ ਕਹਿ ਰਹੇ ਨੇ, ਪਰ ਮੈਂ ਗੱਲ ਕਹਿੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਸ ਤਰੀਕੇ ਨਾਲ ਉਹਨਾਂ ਦੀ ਬਿਆਨਬਾਜ਼ੀ ਹੋ ਰਹੀ ਹੈ ਉਹ ਇੱਕ ਸਵਾਗਤਯੋਗ ਬਿਆਨਬਾਜ਼ੀ ਹੈ। ਚਾਹੇ ਉਹਨਾਂ ਨੇ ਆਰਐਸਐਸ ਦੇ ਇਸ਼ੂ 'ਤੇ ਕੀਤੀ ਕਿ ਹਿੰਦੂ ਰਾਸ਼ਟਰ ਦਾ ਵਿਰੋਧ ਕਰਦਿਆਂ ਉਹਨਾਂ ਨੇ ਗੱਲ ਕੀਤੀ, ਇੱਥੋਂ ਤੱਕ ਉਹਨਾਂ ਕਿਹਾ ਕਿ ਇਸ ਸੰਸਥਾ ਨੂੰ ਬੈਨ ਕੀਤਾ ਜਾਣਾ ਚਾਹੀਦਾ, ਉਸ ਤੋਂ ਅੱਗੇ ਹੁਣ ਉਹਨਾਂ ਨੇ ਜਿਵੇਂ ਗੱਲ ਕਹੀ ਕਿ ਬੜੀ ਸਦਭਾਵਨਾ ਵਾਲਾ ਮਾਹੌਲ ਹੈ, ਅਤੇ 21 ਅਕਤੂਬਰ ਨੂੰ ਸ਼ਾਇਦ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਆਪਣਾ ਫੈਸਲਾ ਦੇਵਾਂਗੇ। ਇਸ ਦਾ ਮਤਲਬ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਸਥਿਤੀ ਉਸ ਤਰ੍ਹਾਂ ਦੀ ਹੈ ਜਿਵੇਂ 1999 ਦੇ ਵਿੱਚ ਭਾਈ ਰਣਜੀਤ ਸਿੰਘ ਦੀ ਸੀ। ਭਾਈ ਰਣਜੀਤ ਸਿੰਘ ਨੇ ਵੀ ਇਹੋ ਗੱਲ ਕਹੀ ਸੀ, ਉਦੋਂ ਬਾਦਲ ਅਤੇ ਟੌੜਾ ਦੀ ਲੜਾਈ ਸੀ, ਉਹਨਾਂ ਨੇ ਗੱਲ ਕਹੀ ਸੀ ਕਿ ਸੰਜਮ ਵਰਤੋ, ਜੋ ਵੀ ਤੁਹਾਡੇ ਝਗੜੇ ਹੈਗੇ ਨੇ ਉਹ ਤੁਸੀਂ 1999 ਦੀ ਵਿਸਾਖੀ ਤੋਂ ਬਾਅਦ 300 ਸਾਲਾਂ ਸਮਾਗਮਾਂ ਤੋਂ ਬਾਅਦ ਕਰ ਲਿਓ। ਹੁਣ ਗਿਆਨੀ ਹਰਪ੍ਰੀਤ ਸਿੰਘ ਇਹੋ ਗੱਲ ਕਹਿ ਰਹੇ ਨੇ, ਉਹ ਪਰ ਫੋਕਸ ਕਰੀ ਬੈਠੇ ਆ ਪੰਜਾਬ ਸਰਕਾਰ ਨੂੰ, ਐਸਜੀਪੀਸੀ ਨੂੰ ਅਤੇ ਬਾਦਲ ਦਲ ਨੂੰ, ਜਦੋਂ ਕਿ ਹੋਰ ਬਹੁਤ ਸਾਰੀਆਂ ਪੰਥਕ ਧਿਰਾਂ ਹੈਗੀਆਂ ਨੇ ਜਿਨ੍ਹਾਂ ਨੂੰ ਵਿੱਚ ਨਾਲ ਲੈਣਾ ਬੜਾ ਜ਼ਰੂਰੀ ਹੈ। ਉਸ ਤੋਂ ਬਗੈਰ ਜੇ ਉਹ ਕਰਨਗੇ ਤਾਂ ਫਿਰ ਉਹ ਸਟੇਜ ਨੂੰ ਜੇ ਉਹ ਅਲੱਗ ਲੱਗੇਗੀ ਉਹਦੀ ਜ਼ਿੰਮੇਵਾਰੀ ਕਹਿੰਦੀ ਹੋਵੇਗੀ? ਪੀਰ ਮੁਹੰਮਦ ਸਾਹਿਬ, ਜਦੋਂ ਘੱਲੂਘਰ ਦੇ ਬਾਰੇ ਜ਼ਿਕਰ ਕੀਤਾ ਜਾਂਦਾ ਸਮਾਗਮ, ਉਦੋਂ ਨਹੀਂ ਤੁਸੀਂ ਸਾਰੇ ਇਕੱਠੇ ਹੁੰਦੇ ਗੇ? ਜਿਹੜਾ ਅਸੀਂ ਹਰ ਸਾਲ ਅਸੀਂ ਕਰਦੇ ਹੈਗੇ ਬਿਲਕੁਲ, ਉਦੋਂ ਨਹੀਂ ਇਕੱਠੇ ਹੁੰਦੇ ਗੇ? ਹੁਣ ਤੁਸੀਂ ਕਿਉਂ ਆਸ ਰੱਖੀ? ਦੇਖੋ ਉਦੋਂ ਇਹ ਆਉਂਦੇ ਨਹੀਂ, ਦੇਖੋ ਪਤਾ ਕੀ ਇਹੋ ਹੀ ਗੱਲ ਹੈ ਕਿ ਉਦੋਂ ਬਾਦਲ ਅਕਾਲੀ ਦਲ ਮਾਈਨਸ ਹੁੰਦਾ, ਉੱਥੇ ਕਦੇ ਨਹੀਂ ਆਉਂਦਾ, ਉਹਨਾਂ ਕੋਲ ਕੀ ਬਹਾਨਾ ਹੁੰਦਾ ਕਿ ਜੀ ਖੂਨ ਖਰਾਬਾ ਹੋਵੇਗਾ ਉੱਥੇ, ਇਹ ਇਸ ਕਰਕੇ ਨਹੀਂ ਆਉਂਦੇ। ਲੇਕਿਨ ਇਹਨਾਂ ਸਟੇਜਾਂ ਦੇ ਉੱਤੇ ਕਬਜ਼ਾ ਕਰਕੇ ਜੇ ਉੱਥੇ ਕੋਈ ਜਲਾ ਜਾਂਦਾ ਸਾਡੇ ਉਹ ਦੂਸਰੀਆਂ ਧਿਰਾਂ ਤੋਂ, ਤੇ ਇਹ ਕਹਿੰਦੇ ਆ ਜੀ ਕਿ ਇਹ ਖਰਾਬਾ ਕਰਨ ਵਾਸਤੇ ਆਏ ਨੇ। ਠੀਕ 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 ਢਿੱਲੋਂ, ਹੁਣ ਸਵਾਲ ਇਹ ਹੈਗਾ, ਮੈਂ ਪਹਿਲਾਂ ਵੀ ਸਵਾਲ ਕੀਤਾ ਸੀਗਾ, ਤੁਸੀਂ ਵਾਰ ਵਾਰ ਜਿਹੜੀ ਸਟੇਜ ਦੀ ਗੱਲ ਕੀਤੀ ਹੈਗੀ ਵੀ ਸਟੇਜ ਲਈ ਸਾਰਾ ਜਿਹੜੀ ਹੋਮੇ ਲੜਾਈ ਹੈਗੀ ਹੈ, ਸਟੇਜ ਕਿਹੋ ਜਿਹੀ ਸਜਣੀ ਚਾਹੀਦੀ ਹੈਗੀ ਹੈ, ਕਿਹੋ ਜਿਹੀ ਸਟੇਜ ਤਿਆਰ ਕਰਨੀ ਚਾਹੀਦੀ ਹੈਗੀ ਹੈ ਜਿਸ ਨਾਲ ਬਾਬੇ ਨਾਨਕ ਦੇ ਫਲਸਫੇ ਦਾ ਅਸੀਂ ਪ੍ਰਚਾਰ ਪ੍ਰਸਾਰ ਹੋਰ ਕਰ ਸਕੀਏ, ਦੱਸ ਸਕੀਏ ਕਿ ਅਸੀਂ ਬਾਬੇ ਨਾਨਕ ਦੇ ਫਲਸਫੇ ਨੂੰ ਕਿੰਨਾ ਸਮਝਦੇ ਹਾਂ, ਤੁਸੀਂ ਕੁਝ ਰਾਹ ਪਾ ਦਿਓ ਨਾ। ਦੇਖੋ ਹੁਣ ਇੱਥੇ ਕੁਸਚਨ ਆ ਕਿ ਸਟੇਜ ਇੰਪੋਰਟੈਂਟ ਆ ਜਾਂ ਗੁਰੂ ਨਾਨਕ ਦਾ ਮੈਸੇਜ ਇੰਪੋਰਟੈਂਟ ਆ? ਸਾਰਾ ਫੋਕਸ ਤੁਸੀਂ, ਸਾਰੀ ਐਨਰਜੀ ਤੁਸੀਂ, ਸਾਰੇ ਸਾਧਨ ਤੁਸੀਂ ਸਟੇਜ ਦੇ ਉੱਤੇ ਫੋਕਸ ਕਰਤੇ ਦੋਨਾਂ ਧਿਰਾਂ ਨੇ, ਕਿਉਂਕਿ ਤੁਸੀਂ ਨਹੀਂ ਚਾਹੁੰਦੇ ਵੀ ਗੁਰੂ ਨਾਨਕ ਦੀ ਜਿਹੜੀ ਫਿਲੋਸਫੀ ਆ, ਗੁਰੂ ਨਾਨਕ ਦੀ ਜਿਹੜੀ ਆਈਡੀਓਲੋਜੀ ਆ, ਗੁਰ
क्योंकि थोनू भी थोड़े किरदार नू भी क्वेश्चन करेगी जे वो आएगी सरफेस के उत्ते जे लोगों के सामने आएगी लोगों के मन में वसेगी थोड़े किरदार नू भी क्वेश्चन करेगी। मैं सारे नू कह रहा हाँ जी आई एम नॉट एड्रेसिंग टू वन सैक्शन वन पर्टिकुलर पार्टी मैं सारे जिहड़े पोलीटिकल लीडरशिप आ उस नू क्वेश्चन करेगी और जिहड़े साडे सिख इंस्टीट्यूशनस ते बैठे आ उन्हां दे किरदार नू भी क्वेश्चन करेगी कि गुरु नानक ने अपनी विचारधारा अपना एक नवा धर्म एस्टेब्लिश किया स्टेजा के सिर के उत्ते किया ही मूव्ड फ्रॉम प्लेस टू प्लेस ही टॉक टू दैम उन्हां नाल क्वेश्चन आंसर दे विच डायलॉग दे विच पिया गुरु नानक डायलॉग दे विच उसने अपनी आइडियोलॉजी कढ़ी आ पिछले 1000 साल च एक मिलीनियम कहिंदे आ उहनूं अंग्रेजी च जे एक नवा धर्म बनिया सिख धर्म बनिया और उस दी की गुरु नानक दी कंट्रीब्यूशन आ दुनिया दे विच कि बहुत सैक्ट आए सब सैक्ट आए बहुत कल्ट आए आए चले गए लेकिन इको धर्म नवा बनिया जिहड़ा फुल फ्लैश्ड और इंडिपेंडेंट सॉवरन रिलीजन है उस रिलीजन की की ग्रैंजर आ की यूनीकनेस आ की उसकी कंट्रीब्यूशन टू द मैनकाइंड एंड इट वॉज रैलीवेंट 500 साल पहला भी अज भी रैलीवेंट आ आने वाले टाइम लिए भी रैलीवेंट आ दिस इज द मैसेज विच ਦੀ ਸਿੱਖ ਕਮਿਊਨਿਟੀ ਮਸਟ ਹੈਵ ਟੂ ਗਿਵ ਟੂ ਦੀ ਵਰਲਡ ਜਿਹਨੂੰ ਜਿਹਨੂੰ ਦੁਨੀਆ ਨੂੰ ਜਿਹਨੂੰ ਲਕੋ ਰਹੇ ਆ ਜਿਹਨੂੰ ਅਸੀਂ ਦੇਣਾ ਨਹੀਂ ਚਾਹੁੰਦੇ ਅਸੀਂ ਨਹੀਂ ਦੇ ਕਿਉਂਕਿ ਅਸੀਂ ਉਸ ਦੇ ਚ ਮਾਈਂਡ ਦੀ ਐਪਲੀਕੇਸ਼ਨ ਆ ਅਸੀਂ ਇੰਨੇ ਹਉਮੈ ਚ ਗਲਤਾਨ ਹੋ ਚੁੱਕੇ ਆ ਕਿ ਅਸੀਂ ਆਪਣੇ ਮਾਈਂਡ ਦੀ ਐਪਲੀਕੇਸ਼ਨ ਅਸੀਂ ਗੁਰੂ ਨੂੰ ਸਮਰਪਿਤ ਹੀ ਨਹੀਂ ਹੁੰਦੇ ਅਸੀਂ ਗੁਰੂ ਨੂੰ ਮਤਲਬ ਇਗਨੋਰ ਕਰਕੇ ਸਟੇਜਾਂ ਦੇ ਚੱਕਰਾਂ 'ਚ ਪੈ ਕੇ ਸਮਝਦੇ ਹਾਂ ਵੀ ਇਹਦੇ ਨਾਲ ਹੀ ਸਾਡੀ ਬਹੁਤ ਵੱਡੀ ਕੀਮਤ ਬਣ ਜਾਏਗੀ ਨਹੀਂ ਬਣਨ ਵਾਲੀ ਮਾਫ਼ ਕਰਨਾ ਨਹੀਂ ਬਣਨ ਵਾਲੀ ਸਿੱਖਾਂ ਦੇ ਜਿਹੜੇ ਹਿਰਦੇ ਆ ਵਲੂੰਦਰੇ ਜਾ ਰਹੇ ਆ ਆਹ ਸਟੇਜਾਂ ਦੀਆਂ ਲੜਾਈਆਂ 'ਚ ਸਿੱਖ ਮਾਯੂਸ ਹੋ ਰਹੇ ਆ ਸਿੱਖ ਐਕਸਪੈਕਟ ਕਰਦੇ ਸੀ ਕੋਈ ਮੈਸੇਜ ਆਏਗਾ ਸਿੱਖ ਕਮਿਊਨਿਟੀ ਲਈ ਵੀ ਆਏਗਾ ਨੌਨ ਸਿੱਖਾਂ ਲਈ ਵੀ ਆਏਗਾ ਦੁਨੀਆ ਲਈ ਆਏਗਾ ਔਰ ਮੈਂ ਇੱਥੇ ਦੱਸਣਾ ਚਾਹੁੰਦਾ 21 ਨੂੰ ਕੋਈ ਉਮੀਦ ਹੈਗੀ 21 ਅਕਤੂਬਰ ਨੂੰ ਕੋਈ ਉਮੀਦ ਹੈਗੀ ਜਾਂ ਨਹੀਂ ਮੈਨੂੰ ਤਾਂ ਕੋਈ ਉਮੀਦ ਨਹੀਂ ਕਿਉਂਕਿ ਉਸ ਲਈ ਤਾਂ ਕੋਈ ਐਕਸਰਸਾਈਜ਼ ਹੋ ਹੀ ਨਹੀਂ ਰਹੀ ਉਸ ਲਈ ਕੋਈ ਐਫਰਟ ਹੀ ਨਹੀਂ ਹੋ ਰਹੀ ਉਸ ਲਈ ਕਿਸੇ ਕਿਸਮ ਦੀ ਡਿਸਕਸ਼ਨ ਹੀ ਨਹੀਂ ਹੋ ਰਹੀ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਇੱਥੇ ਖਾਸ ਤੌਰ ਦੇ ਉੱਤੇ ਮਾਰਕਸ ਨੇ ਇੱਕ ਗੱਲ ਕਹੀ ਸੀ ਜਦੋਂ ਅਲਟੀਮੇਟਲੀ ਕਲਾਈਮੈਕਸ 'ਤੇ ਜਾਏਗਾ ਤਾਂ ਜਿਹੜੀ ਸਟੇਟ ਆ ਵਿਦਰ ਹੋ ਜਾਏਗੀ ਲੇਕਿਨ ਹੋਇਆ ਉਲਟਾ ਸਟੇਟ ਇੰਨੀ ਪਾਵਰਫੁਲ ਹੋ ਗਈ ਕਿ ਉਹ ਕਰੂਅਲ ਹੋ ਗਈ ਉਸਨੇ 70-80 ਲੱਖ ਬੰਦੇ ਉੱਥੇ ਮਰਵਾ ਦਿੱਤੇ ਸਟਾਲਿਨ ਦੀ ਲੀਡਰਸ਼ਿਪ ਦੇ ਗੁਰੂ ਨਾਨਕ ਦੀ ਵਿਚਾਰਧਾਰਾ ਸਟੇਟ ਦੇ ਖਿਲਾਫ ਆ ਅਸੀਂ ਕਦੇ ਸਟੇਟ ਦਾ ਲੋਨ ਨਹੀਂ ਲਿਆ ਅਸੀਂ ਰਾਜ ਕੀਤਾ 60 ਸਾਲ ਇਸ ਸਬ ਕੰਟੀਨੈਂਟ ਦੇ ਵਿੱਚ ਅਸੀਂ ਰਾਜ ਦੀ ਗੱਲ ਕੀਤੀ ਹੈ ਗਵਰਨੈਂਸ ਦੀ ਗੱਲ ਕੀਤੀ ਹੈ ਵੈਲਫੇਅਰ ਦੀ ਗੱਲ ਕੀਤੀ ਆ ਇਕੁਐਲਿਟੀ ਦੀ ਗੱਲ ਕੀਤੀ ਆ ਅਸੀਂ ਸਟੇਟ ਦੀ ਅੱਜ ਭਾਰਤ ਮਾਤਾ ਅੱਜ ਗੱਲ ਹੀ ਭਾਰਤ ਮਾਤਾ 'ਤੇ ਹੋ ਰਹੀ ਹੈ ਅੱਜ ਗੱਲ ਹੀ ਨੈਸ਼ਨਲਿਜ਼ਮ 'ਤੇ ਹੋ ਰਹੀ ਹੈ ਗੁਰੂ ਨਾਨਕ ਉਸ ਨੂੰ ਕੰਟਰਡਿਕਟ ਕਰਦਾ ਅੱਜ ਦੁਨੀਆ ਦੇ ਵਿੱਚ ਨੈਸ਼ਨਲਿਜ਼ਮ ਦੀ ਗੱਲ ਹੋ ਰਹੀ ਹੈ ਜਿਹੜੀ ਟੈਰੀਟਰੀ ਦੇ ਵਿੱਚ ਬਾਉਂਡ ਹੈਗੀ ਆ ਗੁਰੂ ਨਾਨਕ ਟਰਾਂਸਗ੍ਰੈਸ ਕਰ ਰਿਹਾ ਆਪਣੀ ਆਈਡੀਓਲੋਜੀ ਉਸ ਨੂੰ ਡਿਮੋਲਿਸ਼ ਕਰਕੇ ਸਟੇਟ ਨੂੰ ਉਹਦੀ ਬਾਉਂਡਰੀ ਨਹੀਂ ਹੈ ਬਾਉਂਡਰੀ ਸਿੱਖਾਂ ਨੇ ਕਦੇ ਕਹੀ ਨਹੀਂ ਕੋਈ ਲਫ਼ਜ਼ ਨਹੀਂ ਇਸ ਕਿਸਮ ਦਾ ਜਿਹੜਾ ਸਿੱਖ ਰਾਜ ਦੇ ਵਿੱਚ ਬਾਉਂਡਰੀ ਦੇ ਵਿੱਚ ਲਿਮਿਟਡ ਹੋਵੇ ਨਹੀਂ ਤੁਹਾਨੂੰ ਲੱਗਦਾ ਕਿ ਰਾਸ਼ਟਰਵਾਦ ਜਸਦਾ ਸਾਹਿਬ ਵੱਲੋਂ ਕੋਈ ਬਿਆਨ ਆਉਣਾ ਚਾਹੀਦਾ ਇਹ ਬੜਾ ਸੈਂਸਿਟਿਵ ਮੈਟਰ ਹੈ ਆਉਣਾ ਚਾਹੀਦਾ ਕੋਈ ਜਸਦਾ ਸਾਹਿਬ ਵੱਲੋਂ ਬਿਆਨ ਆਉਣਾ ਚਾਹੀਦਾ ਰਾਸ਼ਟਰਵਾਦ ਤੇ ਬੜਾ ਸੋਚ ਸਮਝ ਕੇ ਕੈਲਕੂਲੇਟਡ ਲਫ਼ਜ਼ਾਂ ਦੀ ਈਡੀਅਮ ਦੇ ਵਿੱਚ ਪਾ ਕੇ ਦੁਨੀਆ ਨੂੰ ਮੈਸੇਜ ਦੇਣਾ ਚਾਹੀਦਾ ਕਿ ਸਾਡੇ ਗੁਰੂ ਨੇ ਇਸ ਕਿਸਮ ਦਾ ਯੂਨੀਕ ਮੈਸੇਜ ਦੁਨੀਆ ਨੂੰ ਦਿੱਤਾ ਜਿਹਦੇ 'ਚ ਕਰੁਅਲਟੀ ਆਫ ਦੀ ਸਟੇਟ ਦੇ ਖਿਲਾਫ਼ ਬਗਾਵਤ ਕੀਤੀ ਹੈ ਗੁਰੂ ਨੇ ਠੀਕ ਠੀਕ ਹੈ ਤਾਰਨੀ ਸਾਹਿਬ ਮੈਂ ਬ੍ਰੇਕ ਲੈਣੀ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਨੂੰ ਜ਼ਰੂਰ ਕਰਨਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਇਸ ਮੰਚ ਤੋਂ ਆਊਟ ਹੋ ਜਾਣਗੇ ਜੋ ਕੈਪਟਨ ਅਮਰਿੰਦਰ ਸਿੰਘ ਨੇ ਪੇਸ਼ਕਸ਼ ਰੱਖੀ ਹੈ ਤੁਹਾਨੂੰ ਤਾਂ ਇਤਰਾਜ਼ ਆ ਨਹੀਂ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਉਹਨਾਂ ਨੇ ਕਿਹਾ 5 ਤਖਤਿਆਂ ਦਾ ਜਥੇਦਾਰ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਪ੍ਰਧਾਨ ਮੰਤਰੀ ਜਾਂ ਕੇਂਦਰ ਸਰਕਾਰ ਦਾ ਕੋਈ ਸੀਨੀਅਰ ਨੁਮਾਇੰਦਾ ਇੱਕ ਸੀਨੀਅਰ ਨੁਮਾਇੰਦਾ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਮੁੱਖ ਮੰਤਰੀ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬੈਠਣਗੇ ਲੜਾਈ ਇਹੀ ਹੈ ਸਿਰਫ ਹੁਣ ਇਹ ਬਾਕੀ ਰਹਿ ਗਈ ਨਹੀਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਹਾਲੇ ਤੱਕ ਕੋਈ ਚੀਜ਼ ਫਾਈਨਲ ਨਹੀਂ ਹੋਈ 21 ਤਰੀਕ ਤੋਂ ਬਾਅਦ ਸਾਰਾ ਕੁਝ ਸਰ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਪੇਸ਼ਕਸ਼ ਦਾ ਜ਼ਿਕਰ ਕਰ ਰਿਹਾ ਤਾਂ ਤੁਹਾਨੂੰ ਇਤਰਾਜ਼ ਇਸ ਤੇ ਆ ਆ ਮੇਰੇ ਕੋਲ ਸਰਕਾਰ ਦੀ ਕਾਪੀ ਪਈ ਹੈ ਬਿਲਕੁਲ ਬਿਲਕੁਲ ਕੈਪਟਨ ਸਾਹਿਬ ਜੋ ਮਰਜ਼ੀ ਕਹਿ ਸਕਦੇ ਆ ਇਹ ਤਾਂ ਕੈਪਟਨ ਸਾਹਿਬ ਦੀ ਪੇਸ਼ਕਸ਼ ਹੈ ਇਹ ਕਿਹੜਾ ਹਾਲੇ ਫਾਈਨਲ ਹੋ ਗਈ ਹੈ ਕਿਸੇ ਕਿਸਮ ਦੀ ਨਹੀਂ ਲੜਾਈ ਇੱਥੇ ਅਗਰ ਹੋਗੀ ਹੁਣ ਕਿਉਂਕਿ ਕੋਈ ਲੜਾਈ ਹੈ ਹੀ ਨਹੀਂ ਕਿਉਂਕਿ ਵਾਰ-ਵਾਰ ਜੇ ਡਾਕਟਰ ਲੋਵਾਲ ਗੱਲ ਕਰ ਰਹੇ ਹੋਮੇ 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 ਨਹੀਂ ਨਹੀਂ ਅਸੀਂ ਪਹਿਲੇ ਦਿਨ ਤੋਂ ਇਹੀ ਗੱਲ ਕਹਿੰਦੇ ਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਔਰ ਅਕਾਲ ਤਖਤ ਸਾਹਿਬ ਦੀ ਔਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਰਹਿਨਮਾਈ ਦੇ ਥੱਲੇ ਜਿਹੜੇ ਹੈਗੇ ਆ ਇਹ ਪ੍ਰੋਗਰਾਮ ਹੋਣੇ ਚਾਹੀਦੇ ਠੀਕ ਹੈ ਚਲੋ ਤੁਸੀਂ ਗੋਲਮੋਲ ਗੱਲਾਂ ਕਰਦੇ ਪਏ ਤਾਰਨੀ ਸਾਹਿਬ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਆਖਰੀ ਹਿੱਸੇ ਵਿੱਚ ਹੋਵਾਂਗੇ ਜਥੇਦਾਰ ਤੇ ਕਿਹੜੀ ਸਾਂਝ ਦੀ ਜ਼ਿੰਮੇਵਾਰੀ ਅਸੀਂ ਸਾਂਝ ਦਾ ਜ਼ਿਕਰ ਕਰ ਰਹੇ ਹਾਂ ਜਦੋਂ ਸਾਂਝ ਦੀ ਗੱਲ ਹੋ ਰਹੀ ਹੈ ਅਤੇ ਸਾਂਝ ਪੈਣੀ ਚਾਹੀਦੀ ਹੈ ਅਤੇ ਸਾਂਝ ਦੇ ਵਿੱਚ ਜੋ ਸ਼ੱਕ ਦਿਖਾਈ ਦੇਵੇ ਮੈਂ ਪਹਿਲਾਂ ਵੀ ਕਹਿ ਰਿਹਾ ਹੈਗਾ ਉਹ ਸ਼ੱਕ ਨੂੰ ਦੂਰ ਕਿਵੇਂ ਕੀਤਾ ਜਾਵੇਗਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਸਵਾਲ ਇੱਕੋ ਪੁੱਛ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਪੰਜ ਸਿੰਘ ਸਾਹਿਬਾਨਾਂ ਤੋਂ ਸਿਆਸਤਦਾਨਾਂ ਨੂੰ ਸਾਂਝੀ ਵਾਲਤਾ ਦਾ ਫਲਸਫਾ ਕਿੰਨਾ ਸਮਝ ਆਵੇਗਾ ਹਰਦੀਪ ਸਿੰਘ ਜੀ
सवाल तो बहुत सारे है जहन के जिहड़ा सवाल डॉक्टर लोहरा ने चुकया है कि असी गुरु नानक दे फलसफे का जिक्र नहीं करना चाहते। इन्होंने पहला भी एक डिबेट में कहा कि असी साहित्य जरिए प्रचार कर सकते हैं, प्रसार कर सकते हैं, स्टेजा के उत्ते वड्डे वड्डे समागम करा के वह जिहियां चीज़ां नहीं असी कर सकते जो सानू 550 साल ते करनिया चाहिए सी। देखो जो ये 11-12 तरीक के जिहड़े प्रोग्राम्स रखे गए ने, समागम रखे गए ने, भावें वह सरकार की गल सरकार गल करती है, भावें SGPC अकाली दल गल करता है, ये बेसिकली एक शो है। ਤੁਸੀਂ ਜੇ ਗੱਲ ਕਰ ਰਹੇ ਹੋ ਮੈਂ ਤਾਂ ਇਸ ਗੱਲ 'ਤੇ ਵੀ ਓਬਜੈਕਟ ਕਰਾਂਗਾ ਕਿ ਜੇ ਸਰਕਾਰ ਨੇ ਕਹਿ ਕੇ ਇਹ ਪੋਲੀਟੀਸ਼ੀਅਨਸ ਹੋਣੇ ਚਾਹੀਦੇ ਆ, ਅਰੇ ਪੋਲੀਟੀਸ਼ੀਅਨਸ ਨੇ ਜੇ ਆਉਣਾ ਹੈਗਾ ਤਾਂ ਉਹ ਸੰਗਤ ਦੇ ਵਿੱਚ ਬੈਠ ਜਾ ਅਤੇ ਜੇ ਉੱਥੇ ਗੱਲ ਕਰਨੀ ਹੈ ਜੇ ਮੈਂ ਤਾਂ ਕਹਾਂ ਸਰਕਾਰ ਨੂੰ ਵੀ ਇਸ ਗੱਲ ਦੇ ਉੱਤੇ ਹੋਣਾ ਚਾਹੀਦਾ ਕਿ ਭਾਵੇਂ ਉਹ ਪ੍ਰਾਈਮ ਮਿਨਿਸਟਰ ਹੋਵੇ, ਭਾਵੇਂ ਸਾਬਕਾ ਪ੍ਰਧਾਨ ਮੰਤਰੀ ਹੋਵੇ, ਭਾਵੇਂ ਮੁੱਖ ਮੰਤਰੀ ਹੋਵੇ, ਭਾਵੇਂ ਅਕਾਲੀ ਦਲ ਦੇ ਮੁਖੀ ਹੋਣ, ਉਹ ਸੰਗਤ ਵਜੋਂ ਸਾਰੇ ਸੰਗਤ ਵਿੱਚ ਬੈਠਣ ਅਤੇ ਉੱਥੇ ਜਿਹੜੇ ਨੇ ਗ੍ਰੰਥੀ ਸਾਹਿਬਾਨ ਨੇ ਉਹਨਾਂ ਨੇ ਜੇ ਧਾਰਮਿਕ ਗੱਲ ਕਰਨੀ ਹੈ, ਪੰਥਕ ਗੱਲ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰਨੀ ਹੈ, ਉਹ ਸਿਧਾਂਤ ਦੀ ਗੱਲ ਕਰਨੀ ਹੈ, ਜਿਸ ਤਰ੍ਹਾਂ ਡਾਕਟਰ ਢਿੱਲੋਂ ਸਾਹਿਬ ਨੇ ਕਿਹਾ ਕਿ ਇੱਥੇ ਤਾਂ ਵਿਚਾਰਧਾਰਕ ਵਿਰੋਧ ਆ, ਇੱਥੇ ਤਾਂ ਜਿਹੜਾ ਜਿਹੜੀ ਗੱਲ ਹੋ ਰਹੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਕੁਝ ਹੈ ਅਤੇ ਉਸਦੇ ਉਲਟ ਕੰਮ ਹੋਣ ਜਾ ਰਿਹਾ, ਉਲਟ ਕੰਮ ਹੋਣ ਜਾ ਰਿਹਾ, ਇੱਥੇ ਤਾਂ ਐਸਟੈਬਲਿਸ਼ਮੈਂਟ ਹੈ ਜਿਹੜੀ ਉਹ ਧਰਮ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਦੀ ਸਵਾਰੀ ਕਰਨ ਦੀ ਗੱਲ ਸੋਚ ਰਹੀ ਹੈ, ਦੇਖ ਰਹੇ ਨੇ ਕਿਹੜੇ ਨੇ ਕਰਨੀ ਹੈ, ਇੱਕ ਨੇ ਕਰਨੀ ਹੈ ਜਾਂ ਦੂਜੇ ਨੇ ਕਰਨੀ ਹੈ। ਮੈਂ ਕਹਿੰਦਾ ਕਿ ਸਿੱਖਾਂ ਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਸਾਰੀ ਜਿਹੜੀ ਹੈਗੀ ਹੈ ਗੈਰ ਪੰਥਕ ਸਾਰੀ ਐਕਟੀਵਿਟੀ ਹੈ, ਔਰ ਫੋਕਸ ਸਾਰਾ ਜਿਹੜਾ ਹੈਗਾ ਕਿ ਉਹ ਜੇ ਆਪਣਾ ਗਿਆਨੀ ਹਰਪ੍ਰੀਤ ਸਿੰਘ ਹੋਰੀ ਮੁੱਖ ਸੇਵਾਦਾਰ ਇਹ ਜਾਂ ਹੋਰ ਜਿਹੜੇ ਲੋਕ ਨੇ ਇਹ ਡਿਸਕਸ ਕਰਨ ਕਿ ਅਸੀਂ ਕੀ ਸੰਦੇਸ਼ ਦੇਣਾ ਹੈ ਉਸ ਮੌਕੇ ਦੇ ਉੱਤੇ ਵਰਲਡ ਕਮਿਊਨਿਟੀ ਨੂੰ, ਵਰਲਡ ਸੋਸਾਇਟੀ ਜਿਹੜੀ ਆ ਉਹ ਦੇਖਦੀ ਪਈ ਹੈ ਕਿ ਇਸ ਸਮੇਂ ਦੇ ਉੱਤੇ ਕੀ ਗੱਲ ਹੋ ਸਾਹਮਣੇ ਆਉਂਦੀ ਹੈ। ਤੁਹਾਨੂੰ ਲੱਗਦਾ ਹੈ ਕਿ ਸਾਰਾ ਸ਼ਕਤੀ ਪ੍ਰਦਰਸ਼ਨ ਲਈ ਕੀਤਾ ਇਹ ਸ਼ਕਤੀ ਪ੍ਰਦਰਸ਼ਨ, ਪੋਲੀਟੀਕਲ ਗੇਮ, ਪੋਲੀਟੀਕਲ ਸ਼ੋਅ, ਇਸ ਤੋਂ ਬਿਨਾਂ ਕੁਝ ਨਹੀਂ ਹੈ। ਰਹਿ ਗਈ 21 ਤਰੀਕ, 21 ਤਰੀਕ ਜਿਸ ਤਰ੍ਹਾਂ ਗੱਲ ਕਹਿੰਦੇ ਹਾਂ, ਜਿਸ ਤਰੀਕੇ ਅੱਜ ਮੈਂ ਕਹਾਂ ਕਿ ਸੰਸਾਰ ਭਰ 'ਚ ਕੋਈ ਲੀਡਰ ਨਹੀਂ ਹੈ, 21 ਤਰੀਕ ਨੂੰ ਪਤਾ ਲੱਗ ਜਾਣਾ ਕਿ ਕਿੰਨੇ ਕੁ ਲੀਡਰ ਨੇ, ਅਸੀਂ ਹੋਰ ਵੀ ਆਸਾਂ ਕਰਦੇ ਹਾਂ 21 ਤਰੀਕ ਨੂੰ ਪਤਾ ਲੱਗ ਜਾਣਾ। 21 ਤਰੀਕ ਦੀ ਗੱਲ ਕਰ ਰਿਹਾ ਹਰਦੀਪ ਸਿੰਘ ਹਰੀ, ਢਿੱਲੋਂ ਸਾਹਿਬ ਮੈਂ 21 ਤਰੀਕ ਨੂੰ ਕੋਈ ਡਿਬੇਟ ਕਰਾਂ ਅਤੇ ਨਾ ਕਰਾਂ? ਜ਼ਰੂਰ ਕਰੋ ਤੁਸੀਂ, ਕੀ ਡਿਬੇਟ ਕਰੋਗਾ? ਕਿਉਂਕਿ ਤੁਸੀਂ ਅੱਜ ਹੀ ਸ਼ੱਕ ਦੀ ਸੂਈ ਚੱਕਦੇ ਪਏ, ਤੁਹਾਨੂੰ ਲੱਗਦਾ ਕਿ ਕੋਈ ਇਹੋ ਜਿਹਾ ਫੈਸਲਾ ਹੀ ਨਹੀਂ ਹੋਣਾ ਹੈਗਾ, ਕੋਈ ਅਸੀਂ ਆਸ ਨਹੀਂ ਰੱਖੀਏ। ਗੱਲ ਇਹ ਆ ਆਪਾਂ ਇਸ ਗੱਲ ਨੂੰ ਮਤਲਬ ਗੁਰੂ ਨਾਨਕ ਨੂੰ ਸਮਰਪਿਤ ਹੋ ਕੇ ਉਸ ਦਾ ਜੋ ਮੈਸੇਜ ਆ, ਉਸ ਦਾ ਜੋ ਜੋ ਉਸਨੇ ਆਈਡੀਓਲੋਜੀ ਦਿੱਤੀ ਆ ਉਸ ਨੂੰ ਡਿਸਕਸ ਕਰੀਏ। ਕਿਸੇ ਮੌਕੇ 60 ਸਾਲ ਦੇ ਸਿੱਖ ਰਾਜ ਦੇ ਵਿੱਚ ਕਿਸੇ ਮੌਕੇ ਉਹਨਾਂ ਨੇ ਕਿਹਾ ਵੀ ਆਹ ਜਿਹੜੀ ਟੈਰੀਟਰੀ ਆ ਇਹ ਸਾਡੀ ਭਾਰਤ ਮਾਤਾ, ਆ ਸਾਡੀ ਮਾਤਾ, ਆ ਸਾਡਾ ਪਿਤਾ, ਆ ਸਾਡਾ ਭਰਾ, ਨਥਿੰਗ ਆਫ ਦਿਸ ਸੋਰਟਸ। ਗੁਰੂ ਨਾਨਕ ਨੇ ਸਿਰਫ ਇੱਕੋ ਹੀ ਗੱਲ ਕਹੀ ਆ ਕਿ ਖਾਲਸਾ ਰਾਜ, ਖਾਲਸਾ ਰਾਜ ਦਾ ਕੰਸੈਪਟ ਦਿੱਤਾ। ਮੇਰਾ 21 ਪੇਜ ਦਾ ਆਰਟੀਕਲ ਆ ਜਿਹੜਾ ਮੈਂ SGPC ਦਾ ਲਿਖਿਆ ਸੀ ਪੇਪਰ, ਉਹਦੇ ਵਿੱਚ ਮੈਂ ਸਿੱਖ ਪੋਲਿਟੀ ਦਾ ਇੱਕ ਚੈਪਟਰ ਹੈ ਕਿ ਸਿੱਖਾਂ ਨੇ ਦੁਨੀਆ ਨੂੰ ਦੱਸਣਾ ਸਿੱਖਾਂ ਦੇ ਕੋਲ ਇੱਕ ਕੰਸੈਪਟ ਹੈ ਸਟੇਟ ਦਾ, ਜਿਸ ਦੇ 'ਚ ਸਟੇਟਲੈਸ ਸਟੇਟ ਹੈਗੀ ਆ। ਸਟੇਟ ਹਮੇਸ਼ਾ ਟਾਇਰੈਂਟ ਆ, ਚਾਹੇ ਮੁਗਲਾਂ ਦੀ ਹੋਵੇ, ਚਾਹੇ ਅੰਗਰੇਜ਼ਾਂ ਦੀ ਹੋਵੇ, ਚਾਹੇ ਹਿੰਦੂਆਂ ਦੀ ਹੋਵੇ, ਚਾਹੇ ਈਸਾਈਆਂ ਦੀ ਹੋਵੇ, ਕਿਸੇ ਦੀ ਵੀ ਹੋਵੇ, ਉਹ ਹਮੇਸ਼ਾ ਰਿਪਰੈਸਿਵ ਆ, ਸੁਪਰੈਸਿਵ ਆ, ਐਕਸਪਲਾਈਟੇਟਿਵ ਆ, ਔਰ ਲੋਕਾਂ ਦਾ ਘਾਣ ਕਰਦੀ ਆ। ਸਿੱਖਾਂ ਨੇ ਕਦੇ ਰਾਜ ਦੀ ਗੱਲ ਨਹੀਂ ਕੀਤੀ, ਸਿੱਖਾਂ ਨੇ ਰਾਜ ਦੀ, ਖਾਲਸਾ ਰਾਜ ਦੀ ਗੱਲ ਕੀਤੀ ਆ। ਜਿਹੜਾ ਕਿਹੜਾ ਰਾਜ ਆ ਜਿਹੜਾ ਹਰ ਇੱਕ ਬੰਦੇ ਨੂੰ ਅਕੋਮੋਡੇਸ਼ਨ ਦਿੰਦਾ, ਚਾਹੇ ਉਹ ਸਿੱਖ ਆ, ਚਾਹੇ ਉਹ ਨਾਨ ਸਿੱਖ ਆ, ਉਹ ਪ੍ਰੋਜ਼ਲੀਟਾਈਜੇਸ਼ਨ, ਕਨਵਰਸ਼ਨ ਬਾਈ ਫੋਰਸ ਔਰ ਕਨਵਰਸ਼ਨ ਬਾਈ ਅਲਿਓਰਮੈਂਟ ਨਹੀਂ ਹੈ। ਹਰ ਇੱਕ ਬੰਦੇ ਨੂੰ ਧਾਰਮਿਕ ਤੌਰ ਦੇ ਉੱਤੇ ਆਜ਼ਾਦੀ ਆ, ਇਹ ਸਿੱਖਾਂ ਨੇ, ਇਹ ਸਿੱਖਾਂ ਨੇ ਕਰਕੇ ਦਿਖਾਇਆ। ਢਿੱਲੋਂ ਸਾਹਿਬ ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਹੈਗੀ ਆ ਉਹ ਸਿੱਖ ਕੌਮ ਨੂੰ ਪਤਾ ਹੈਗੀ ਆ, ਇਹ ਵਾਰ ਵਾਰ ਦੱਸਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਆ ਜਾਂ ਦੱਸ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ? ਇਹ ਦੇਖੋ ਗੱਲ ਇਹ ਆ, ਮੈਂ ਸਮਝਦਾ, ਮੈਨੂੰ ਉਮੀਦ ਸੀ ਇਸ ਜਥੇਦਾਰ ਤੋਂ, ਕਿਉਂਕਿ ਸ਼ਾਇਦ PhD ਵਗੈਰਾ ਕਰ ਰਹੇ ਆ, ਬਿਲਕੁਲ ਬਿਲਕੁਲ ਕਰ ਰਹੇ, ਇਹਨਾਂ ਨੂੰ ਕੋਈ ਨਵੇਂ ਮਤਲਬ ਜਿਹੜੇ ਸਵੀਕਰਨਾ ਸਿੱਖਿਜ਼ਮ ਦੇ ਵਿੱਚ ਉਹ ਲੈ ਕੇ ਦੁਨੀਆ ਦੇ ਸਾਹਮਣੇ ਰੱਖਣ ਦੀ ਲੋੜ। ਅੱਜ ਸਾਰੀ ਦੁਨੀਆ ਦੇਖ ਰਹੀ ਹੈ, ਬਾਹਰਲੇ ਜਿਹੜੇ ਅੰਗਰੇਜ਼ ਲੋਕ ਆ ਉਹ ਵੀ ਦੇਖ ਰਹੇ ਆ ਵੀ ਤੁਸੀਂ ਕੀ ਕਹੋਗੇ ਗੁਰੂ ਨਾਨਕ ਬਾਰੇ। ਦੀ ਇੰਟਾਇਰ ਵਰਲਡ ਇਜ਼ ਫੋਕਸਡ ਔਨ ਦੀ ਸਿੱਖ ਕਮਿਊਨਿਟੀ ਐਂਡ ਦੇ ਵਾਂਟ ਟੂ ਨੋ ਵਟ ਇਜ਼ ਦੀ ਪਰਟੀਕੁਲਰ ਸਪੈਸੀਫਿਕ ਮੈਸੇਜ ਆਫ ਗੁਰੂ ਨਾਨਕ, ਉਹ ਦੇਣਾ ਜ਼ਰੂਰੀ ਹੈ। ਸਟੇਜਾਂ ਦੀ ਕੋਈ ਗੱਲ ਨਹੀਂ, ਇਹ ਤਾਂ ਤਖਤੀਆਂ ਹੈਗੀਆਂ, ਲੱਕੜਾਂ ਹੈਗੀਆਂ, ਉੱਤੇ ਕਿੰਨੇ ਕਰੋੜ ਦੀਆਂ ਲੈ ਲਓ, ਕਿੰਨੇ ਦੀਆਂ ਨਾ ਲਓ, ਉਹਨਾਂ ਦੀ ਕੋਈ ਰੈਲੇਵੈਂਸ ਨਹੀਂ। ਇਹ ਇੱਕ ਦਿਨ ਦੀ ਖੇਡ ਆ, ਕੁਝ ਘੰਟਿਆਂ ਦੀ ਖੇਡ ਆ, ਮੇਰੇ ਸਮਝ ਦੇ ਵਿੱਚ ਸਟੇਜ ਆ ਜਿਹੜੀ। ਠੀਕ ਹੈ, ਕਰਾਸੇ ਬਿਨਮਤ, ਜਿਹੜਾ ਸਵਾਲ ਮੈਂ ਡਾਕਟਰ ਢਿੱਲੋਂ ਕੀਤਾ ਸੀ ਇਹੀ ਸਵਾਲ ਤੁਹਾਨੂੰ ਕਰ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਸਰਵਉੱਚਤਾ ਜ਼ਰੀਏ? ਦੇਖੋ, ਅਸੀਂ ਕਹਿਣਾ ਕੀ ਚਾਹ ਰਹੇ ਹਾਂ? ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਕਹਿਣੀ ਅਤੇ ਕਰਨੀ ਦੇ ਵਿੱਚ ਬਹੁਤ ਫਰਕ ਹੈ। ਸਰਬੱਤ ਖਾਲਸਾ ਜਿਹੜਾ ਹੈ
ਉਹ ਸਾਰੇ ਨੇ ਇਕੱਠੇ ਹੋਣਾ ਤਾਂ ਇਸ ਲਈ ਜਨਮ ਸਥਾਨ ਹੈਗਾ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਜਿੱਥੇ ਰਾਏ ਭੋਜ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਅਵਤਾਰ ਧਾਰਿਆ ਦੇਖੋ ਨਨਕਾਣਾ ਸਾਹਿਬ ਨੂੰ ਫੋਕਸ ਕਰਨਾ ਚਾਹੀਦਾ ਕਰਤਾਰਪੁਰ ਸਾਹਿਬ ਤੇ ਸੁਲਤਾਨਪੁਰ ਲੋਧੀ ਜਿੱਥੇ ਉਹਨਾਂ ਨੇ ਕਰਤਾਰਪੁਰ ਸਾਹਿਬ ਵਿਖੇ ਆਪਣੇ 18 ਸਾਲ ਬਤੀਤ ਕੀਤੇ ਅੰਤਮ ਸਮਾਂ ਜਿਹੜਾ ਬਤੀਤ ਕੀਤਾ ਪਰ ਇੱਕ ਲਾਂਘੇ ਕਰਕੇ ਅਸੀਂ ਸਾਰਾ ਫੋਕਸ ਜਿਹੜਾ ਕਰਤਾਰਪੁਰ ਸਾਹਿਬ ਦੇ ਉੱਤੇ ਕਰੀ ਬੈਠੇ ਹਾਂ ਸਿਧਾਂਤਕ ਤੌਰ ਦੇ ਉੱਤੇ ਜੇ ਗੱਲ ਬਣਦੀ ਹੈ ਤਾਂ ਪੰਜ ਸਿੰਘ ਸਾਹਿਬਾਨ ਦਾ ਫਰਜ਼ ਬਣਦਾ ਹੈ ਕਿ ਸਿੱਖ ਕੌਮ ਨੂੰ ਬੜੀਆਂ ਵੱਡੀਆਂ ਚੁਣੌਤੀਆਂ ਨੇ ਹੌਂਦ ਨੂੰ ਖਤਰੇ ਦੇ ਵਿੱਚ ਇਸ ਵੇਲੇ ਮਹਿਸੂਸ ਕੀਤਾ ਜਾ ਰਿਹਾ ਜਥੇਦਾਰ ਖੁਦ ਕਹਿ ਰਿਹਾ ਕਿ RSS ਵਰਗੀ ਜਥੇਬੰਦੀ 'ਤੇ ਪਾਬੰਦੀ ਲੱਗਣੀ ਚਾਹੀਦੀ ਹੈ ਸੋ ਮੈਂ ਤਾਂ ਕਹਿਣਾ ਚਾਹੁੰਦਾ ਕਿ ਸਰਬੱਤ ਖਾਲਸਾ ਬੁਲਾਉਣਾ ਚਾਹੀਦਾ ਸਮੁੱਚੀਆਂ ਉਹਨਾਂ ਸੰਸਥਾਵਾਂ ਨੂੰ ਬੁਲਾ ਕੇ ਜਿਹੜਾ ਕਿ ਪਿਛਲਾ ਢੰਗ ਤਰੀਕਾ ਸੀ ਕਿ ਜਦੋਂ ਸਿੱਖ ਕੌਮ ਨੂੰ ਕੋਈ ਮੁਸ਼ਕਲ ਆਉਂਦੀ ਸੀ ਜਾਂ ਗੁਰੂ ਸਾਹਿਬ ਦੇ ਫਲਸਫੇ ਦੀ ਅੱਜ ਗੱਲ ਹੋਣੀ ਹੈ 550 ਸਾਲਾਂ 'ਤੇ ਜਿੱਥੇ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ 10 ਤੋਂ ਲੈ ਕੇ 15 ਲੱਖ ਸੰਗਤਾਂ ਨੇ ਇਕੱਠੇ ਹੋਣਾ ਸ਼੍ਰੋਮਣੀ ਅਕਾਲੀ ਦਲ ਦਾ ਟਕਸਾਲੀ ਦਾ ਸਟੈਂਡ ਕੀ ਹੈ ਸ਼੍ਰੋਮਣੀ ਅਕਾਲੀ ਦਲ ਇਹ ਦੋਨੋਂ ਧਿਰਾਂ ਇਕੱਠੀਆਂ ਹੋ ਜਾਂਦੀਆਂ ਮੰਨ ਜਾਂਦੀਆਂ ਸਾਂਝੇ ਸਮਾਗਮ ਲਈ ਤੁਸੀਂ ਕਿਹੜੇ ਸਟੈਂਡ ਅਸੀਂ ਤਾਂ ਸੰਗਤ ਦੇ ਵਿੱਚ ਬੈਠਣ ਲਈ ਤਿਆਰ ਸੰਗਤ ਦੇ ਵਿੱਚ ਬੈਠਣ ਲਈ ਤਿਆਰ ਬਿਲਕੁਲ ਪ੍ਰੋਗਰਾਮ ਦੇ ਵਿੱਚ ਸੰਗਤ ਦੇ ਵਿੱਚ ਸੇਵਾ ਜੋੜਿਆਂ ਦੀ ਸੇਵਾ ਦੇਣਗੇ ਉਹ ਵੀ ਕਰਾਂਗੇ ਉਹ ਵੀ ਕਰੋਗੇ ਧਾਰਨੀ ਸਾਹਿਬ ਇਹ ਹੁਣ ਤੁਹਾਡਾ ਮਸਲਾ ਦੋਨੋਂ ਧਿਰਾਂ ਦਾ ਤੁਸੀਂ ਸ਼ਕਤੀ ਪ੍ਰਦਰਸ਼ਨ ਕਰਨਾ ਜੋ ਬਾਬੇ ਨਾਨਕ ਦਾ ਫਲਸਫਾ ਜੇ ਨਨਕਾਣਾ ਸਾਹਿਬ ਕਰਤਾਰਪੁਰ ਦੀ ਜ਼ਿਕਰ ਹੋ ਰਿਹਾ ਸੁਲਤਾਨਪੁਰ ਲੋਧੀ ਦਾ ਜ਼ਿਕਰ ਹੋ ਰਿਹਾ ਉੱਥੋਂ ਜਿਹੜਾ ਫਲਸਫਾ ਗਿਆ ਉੱਥੋਂ ਜਿਹੜਾ ਸੁਨੇਹਾ ਗਿਆ ਅਸੀਂ ਉਸ 'ਤੇ ਗੱਲ ਹੀ ਨਹੀਂ ਕਰ ਰਹੇ ਅਸੀਂ ਸੰਗਤ ਨੂੰ ਤਾਂ ਮਾਈਨਸ ਹੀ ਕੀਤਾ ਹੋਇਆ ਉਸਦਾ ਜ਼ਿਕਰ ਹੀ ਨਹੀਂ ਕਰ ਰਹੇ ਦੇਖੋ ਇਹ KP ਜੀ ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹੈਗਾ 100% ਮੈਂ ਵੀ ਇਹ ਸਮਝਦਾ ਹੈਗਾ ਕਿ ਅੱਜ ਤੱਕ ਜਿਹੜਾ ਹੈਗਾ ਚਾਹੇ ਕਿਸੇ ਬਹੁਤ ਹੀ ਕੋਝੀ ਸਾਜਿਸ਼ ਦੇ ਤਹਿਤ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦੇ ਬਿਆਨ ਆਉਂਦੇ ਆ ਜਾਂ ਚੰਨੀ ਸਾਹਿਬ ਦੇ ਬਿਆਨ ਆਉਂਦੇ ਜਾਂ ਕਾਂਗਰਸ ਵੱਲੋਂ ਬਿਆਨ ਆਉਂਦੇ ਆ ਪਤਾ ਨਹੀਂ ਕਿਉਂ ਜਾਣ ਬੁੱਝ ਕੇ ਜਿਹੜਾ ਹੈਗਾ ਇਸ ਨੂੰ ਭਟਕਾਇਆ ਜਾ ਰਿਹਾ ਮੈਂ ਵੀ ਇਹ ਸਮਝਦਾ ਹਾਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਜਿਹੜੀਆਂ ਸਿੱਖਿਆਵਾਂ ਸੀ ਜਾਂ ਉਹਨਾਂ ਨੇ ਜੋ ਸੁਸਾਇਟੀ ਨੂੰ ਦੇਣ ਦੀ ਕੋਸ਼ਿਸ਼ ਕੀਤੀ ਉਹ ਗਾਇਬ ਹੈਗਾ ਇਹ ਪਰ ਇਸ ਗੱਲ ਲਈ ਅਸੀਂ ਇਕੱਲੇ ਜ਼ਿੰਮੇਵਾਰ ਨਹੀਂ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਉਹਦੇ 'ਚ ਮੈਂ ਤੁਹਾਨੂੰ ਦੱਸਦਾ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਕਿਸੇ ਯੂਨੀਵਰਸਿਟੀ ਨੇ ਤੁਸੀਂ ਰੋਜ਼ ਮੀਡੀਆ ਦੇ ਵਿੱਚ ਰਹਿੰਦੇ ਹੈਗੇ ਕਿਸੇ ਨੇ ਅੱਜ ਤੱਕ ਕੋਈ ਸੈਮੀਨਾਰ ਕਰਾਇਆ ਹੋਵੇ ਇਹ ਜਿਹੜੇ ਅਕਾਲੀ ਦਲ ਜਿਹੜੇ ਟਕਸਾਲੀ ਵਾਲੇ ਟਕਸਾਲ ਇਹਨਾਂ ਦੇ ਹੱਥ ਦੇ ਵਿੱਚ ਹੈਗੀ ਆ ਇਹਨਾਂ ਨੇ ਕੋਈ ਹੁਣ ਤੱਕ ਸੈਮੀਨਾਰ ਕਰਾਇਆ ਹੋਵੇ ਇੱਧਰ ਤਾਂ ਕਿਸੇ ਦਾ ਫੋਕਸ ਹੀ ਨਹੀਂ ਇਹਨਾਂ ਦੀਆਂ ਤਾਂ ਗੱਲਾਂ ਜਿਹੜੀਆਂ ਹੈਗੀਆਂ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਇਕੱਠੀਆਂ ਕਰੀਆਂ ਵੀ ਹੈਗੀਆਂ ਕੋਈ ਬੰਦਾ ਰੁਪਈਆ ਗੁਰੂ ਦੀ ਗੋਲਕ ਦੇ ਵਿੱਚੋਂ ਕੱਢ ਕੇ ਸਟੇਜਾਂ ਬਣਾਓ ਤੇ ਅਸੀਂ ਕੋਈ ਲੋਡ ਨਹੀਂ ਹੁੰਦੀ ਮੇਰੀ ਗੱਲ ਸੁਣੋ ਕਿਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮ ਨੇ ਇਹ ਕੰਮ ਜਿਹੜੇ ਆ ਇਹ ਹਜੇ ਤਈਆ ਨਹੀਂ ਕਰਿਆ ਤੁਸੀਂ ਇਹੋ ਜਿਹੜੇ ਵਿਦਵਾਨਾਂ ਨੂੰ ਕਿਤੇ ਮੌਕਾ ਦਿੰਦੇ ਹੋ ਸਕਾਲਰ ਬਣਾ ਬੁਲਾ ਕੇ ਪਟੇਲੋ ਸਾਹਿਬ ਵਰਗੇ ਕਿ ਤੁਸੀਂ ਤਾਂ ਉੱਥੇ ਅਮਿਤ ਸ਼ਾਹ ਨੂੰ ਬੁਲਾਉਂਦੇ ਹੋ ਤੇ ਨਰਿੰਦਰ ਮੋਦੀ ਨੂੰ ਨਹੀਂ ਚਲੋ ਜੇ ਤੁਸੀਂ ਡਾਕਟਰ ਢਿੱਲੋਂ ਦਾ ਜ਼ਿਕਰ ਕਰ ਲਿਆ ਤਾਲਮੇਲ ਕਮੇਟੀ ਤੁਹਾਨੂੰ ਵਿਦਵਾਨ ਚਾਹੀਦਾ ਸੀ ਲੈ ਜਾਓ ਦੇਖੋ 550 ਸਾਲਾਂ ਪ੍ਰਕਾਸ਼ ਪੁਰਬ ਗੁਰੂ ਨਾਨਕ ਪਾਤਸ਼ਾਹ ਦਾ ਮਨਾਇਆ ਜਾ ਰਿਹਾ ਬੀਜੇਪੀ ਕਾਂਗਰਸ ਤੇ ਬਾਦਲ ਅਕਾਲੀ ਦਲ ਜਿਨ੍ਹਾਂ ਤਿੰਨਾਂ ਦੇ ਉੱਤੇ ਦੋਸ਼ ਨੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਇੱਕ ਅਕਾਲ ਤਖਤ ਸਾਹਿਬ ਨੂੰ ਢਾਉਣ ਵਾਲੇ ਤੇ ਇੱਕ ਉਹਨਾਂ ਨੂੰ ਹੱਲੀ ਸ਼ੇਰੀ ਦੇਣ ਵਾਲੇ ਉਹ ਤਿੰਨ ਜਿਹੜੀਆਂ ਧਿਰਾਂ ਨੇ ਉਹ ਇਸ ਵੇਲੇ ਅਗਵਾਈ ਕਰਨ ਦੇ ਵਾਸਤੇ ਜਿਹੜਾ ਆਮ ਸਿੱਖ ਹੈ ਉਹ ਕਿਤੇ ਨਜ਼ਰ ਨਹੀਂ ਆ ਰਿਹਾ ਅਗਵਾਈ ਕੌਣ ਕਰੇ ਅਗਵਾਈ ਕੌਣ ਕਰੇ ਸਿੰਪਲ ਗੱਲ ਹੈ ਜੀ ਪਾਣੀ ਉਲਟਾ ਵਹਿ ਰਿਹਾ ਬਿਲਕੁਲ ਸਾਰਾ ਕੁਝ ਉਲਟੇ ਰਾਹ ਹੋ ਰਿਹਾ ਆ ਜਿੰਨਾ ਪੋਲਿਟਿਕਸ ਨੇ ਪੰਥਕ ਅਫੇਅਰਸ ਨੂੰ ਕਾਬੂ ਕਰ ਲਿੱਤਾ ਉਹਦੇ 'ਚ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਦੀ ਉੱਚੀ ਆਵਾਜ਼ ਸੋਹਣੇ ਸੰਦੇਸ਼ ਜਿਹੜੇ ਨੇ ਉਹ ਇਹਨਾਂ ਨੇ ਘੱਟੀ ਰੋੜ ਦਿੱਤੇ ਇਹ ਸਮਾਗਮ ਜਿਹੜਾ ਮੈਂ ਪੂਰਨ ਤੌਰ 'ਤੇ ਤੁਹਾਨੂੰ ਕਹਿ ਦਾਂ ਕਿ ਆਉਂਦੇ ਮਹੀਨੇ ਦਾ ਜਿਹੜਾ ਸ਼ਤਾਬਦੀ ਸਮਾਗਮ ਹੈ ਇਹ ਧੁੱਪ ਧੂੜ ਤੱਕਿਆਂ ਦੇ 'ਚ ਇੱਦਾਂ ਹੀ ਲੰਘਣਾ ਜਿੱਦਾਂ ਪਿਛਲੀ ਪਹਿਲਾਂ ਫਟਾਫਟ ਕੀ ਬੋਲਣਾ ਚਾਹੁੰਦੇ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਰੇ ਕਾਲਜਿਸ ਨੂੰ ਸਾਰੇ ਸਕੂਲਾਂ ਨੂੰ ਸਾਰੇ ਯੂਨੀਵਰਸਿਟੀਜ਼ ਨੂੰ ਬਿਨਾਂ ਕੋਈ ਪੈਸਾ ਖਰਚੇ ਤੇ ਆਪਣੇ ਆਪਣੇ ਲੈਵਲ ਤੇ ਸੈਮੀਨਾਰ ਕਰਾਉਣੇ ਚਾਹੀਦੇ ਆ ਤਾਂ ਕਿ ਯੂਥ ਦੇ ਵਿੱਚ ਜਿਹੜਾ ਹੈਗਾ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਆ ਚੰਗੀ ਗੱਲ ਹੈ ਦੇਖੋ ਗੱਲ ਇਹ ਹੈ ਇਹਦੇ ਵਿੱਚ ਕੰਪੈਰੇਟਿਵ ਸਟੱਡੀ ਹੋਣੀ ਚਾਹੀਦੀ ਹੈ ਕੰਪੈਰੇਟਿਵ ਰਿਲੀਜਨਸ ਦੀ
ਤੁਹਾਡੇ ਰਿਲੀਜਨ ਦੀ ਕੀ ਸਪੈਸੀਫਿਕ ਕੁਆਲਿਟੀ ਆ ਜਿਸ ਦੇ ਨਾਲ ਉਹ ਸੁਪੀਰੀਅਰ ਆ ਇਨ ਕੰਪੈਰੀਜ਼ਨ ਟੂ ਦੀ ਅਦਰ? ਮੈਨੂੰ ਲੱਗਦਾ ਸ਼ਾਇਦ ਜਥੇਦਾਰ ਸਾਹਿਬ ਦਾ ਟੌਪਿਕ ਵੀ ਇਹ ਹੈਗਾ ਨਹੀਂ ਜੀ ਸ਼ਾਇਦ ਉਹ ਤਾਂ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਟੌਪਿਕ ਆ। ਪਿਛਲੀ ਜਦੋਂ ਸੁਸ਼ਮਾ ਸਵਰਾਜ ਫੋਰਨ ਮਿਨਿਸਟਰ ਸੀਗੀ ਉਸਨੇ ਇੱਕ ਸਟੇਟਮੈਂਟ ਦਿੱਤੀ ਵੀ UN ਨੂੰ ਮੈਂ ਅਪੀਲ ਕਰਦੀ ਹਾਂ, ਸੁਣਨ ਵਾਲੀ ਗੱਲ ਬਿਲਕੁਲ ਠੀਕ ਹੈ। ਉਸਨੇ ਕਿਹਾ ਵੀ ਜਿਹੜੀ ਗੀਤਾ ਉਹ ਸਾਡੀ ਨੈਸ਼ਨਲ ਸਕ੍ਰਿਪਚਰ ਆ। ਮੈਂ ਉਸਦਾ ਜਵਾਬ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਆ ਜਿਹੜਾ ਯੂਨੀਵਰਸਲ ਆ, ਦੈਟ ਇਜ਼ ਨੋਟ ਕਨਫਾਈਨਡ ਟੂ ਦੀ ਬਾਉਂਡਰੀਜ਼ ਆਫ ਐਨੀ ਪਰਟੀਕੁਲਰ ਨੇਸ਼ਨ। ਤੋ ਇਸ ਕਰਕੇ ਉਹ ਉਸ ਤੋਂ ਬਾਅਦ ਚੁੱਪ ਹੋ ਗਈ। ਮੈਂ ਤਾਂ ਇੱਕ ਸਧਾਰਨ ਆਦਮੀ ਹਾਂ, ਬੜੇ ਬੜੇ ਪੋਲੀਟੀਸ਼ੀਅਨ ਬੈਠੇ ਆ ਜਿਹਨਾਂ ਦੀ ਆਵਾਜ਼ ਬਹੁਤ ਉੱਚੀ ਆ, ਪਰ ਇਹੋ ਜਿਹੀ ਗੱਲ ਕਰਨੀ ਚਾਹੀਦੀ ਹੈ। ਸਿੱਖਾਂ ਨੂੰ ਇਸ ਮੌਕਾ ਮਿਲਿਆ, ਇਹ ਮੌਕਾ ਗਵਾਇਆ ਨਾ ਜਾਵੇ, ਪਰ ਇਸ ਦੇ ਉੱਤੇ ਜਿਹੜੇ ਰਿਸੋਰਸਿਸ ਉਹਨੂੰ ਵੇਸਟ ਨਾ ਕੀਤਾ ਜਾਵੇ। ਸਟੇਜਾਂ ਤਾਂ ਇੱਕ ਲੱਕੜਾਂ ਹੈਗੀਆਂ, ਉਹਨਾਂ ਦੀ ਕੀ ਵੈਲਿਊ ਹੈ ਲੱਕੜਾਂ ਦੀ? ਉਹ ਇੱਕ ਦਿਨ ਬਣਨਗੀਆਂ, ਦੋ ਦਿਨ ਦੂਸਰੇ ਦਿਨ ਢਹਿ ਜਾਣਗੀਆਂ। ਚਲੋ, ਤੋ ਅੱਜ ਜ਼ਰੂਰੀ ਆ ਕਿ ਸਿੱਖ ਦੱਸ ਸਕਣ ਕਿ ਸਾਡੀ ਕੀ ਯੂਨੀਕਨੈਸ ਆ, ਸਾਡਾ ਕੀ ਗ੍ਰੈਂਜਰ ਆ, ਕੀ ਗੁਰੂ ਦੀ ਕੰਟਰੀਬਿਊਸ਼ਨ ਹੈਗੀ ਆ। ਠੀਕ ਹੈ, ਬਹੁਤ ਧੰਨਵਾਦ ਡਾਕਟਰ ਲੋ ਤੁਹਾਡਾ, ਹਰਦੀਪ ਸਿੰਘ ਤੁਹਾਡਾ ਬਹੁਤ ਉਹਨਾਂ, ਤਾਨੀ ਸਾਹਿਬ ਤੁਹਾਡਾ ਬਹੁਤ ਉਹਨਾਂ, ਕਰਨੈਲ ਸਿੰਘ ਵੀਰ ਉਮਰ ਤੁਹਾਡਾ ਬਹੁਤ ਧੰਨਵਾਦ। ਇਹ ਮੌਕਾ ਬਹੁਤ ਚੰਗਾ ਹੈਗਾ ਅਤੇ ਇਸ ਚੰਗੇ ਮੌਕੇ ਦੇ ਉੱਤੇ ਚੰਗੇ ਕੰਮ ਆ ਜਿਹੜੇ ਉਹ ਮਾਨਵਤਾ ਦੇ ਲਈ ਕਿਹੋ ਜਿਹੀ ਸੋਚ ਹੈਗੀ ਹੈ, ਬਾਬੇ ਨਾਨਕ ਨੇ ਕੀ ਕੁਝ ਸੋਚਿਆ ਸੀ ਅਤੇ ਬਾਬੇ ਨਾਨਕ ਨੇ ਕੀ ਕੁਝ ਦਿੱਤਾ ਹੈਗਾ, ਉਸ ਨੂੰ ਫੈਲਾਉਣ ਦੀ ਲੋੜ ਹੈਗੀ ਆ, ਅਗਿਆਨਤਾ ਦੇ ਹਨੇਰੇ ਨੂੰ ਮਿਟਾਉਣ ਦੀ ਜ਼ਰੂਰਤ ਹੈਗੀ ਆ, ਸਾਂਝੀਵਾਲਤਾ ਦੇ ਫਲਸਫੇ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ, ਸਾਂਝ ਦੀ ਗੱਲ ਜੇ ਹੋਈ ਹੈਗੀ ਹੈ ਅਤੇ ਮੈਂ ਸਵਾਲ ਕੀਤਾ ਸੀ ਜਥੇਦਾਰ 'ਤੇ ਕਿਹੜੀ ਸਾਂਝ ਦੀ ਜ਼ਿੰਮੇਵਾਰੀ ਹੈ। ਮੈਨੂੰ ਲੱਗਦਾ ਇਸ ਸਾਂਝ ਤੋਂ ਉੱਪਰ ਉੱਠ ਕੇ ਸਾਨੂੰ ਇਹ ਵੀ ਸੋਚਣਾ ਪਵੇਗਾ ਜਿਹੜੇ ਸਾਡੇ ਵਿਛੜੇ ਗੁਰਧਾਮਾਂ ਦੀ ਅਸੀਂ ਗੱਲ ਕਰਦੇ ਹੈਗੇ ਹਾਂ, ਉਸ ਦੇ ਵਿਚਾਲੇ ਜਿਹੜੀ ਸਰਹੱਦਾਂ ਸਾਡੀਆਂ ਹੈਗੀਆਂ ਉਹ ਲੰਘੇ ਆ ਜਿਹੜੇ, ਉਹਨਾਂ 'ਚ ਵੀ ਸਾਂਝ ਹੋਣੀ ਚਾਹੀਦੀ ਹੈ, ਜਿਹੜੀ ਕੁੜੱਤਨ ਮਿਟਣੀ ਚਾਹੀਦੀ ਹੈਗੀ ਸਰਹੱਦੇ ਇੱਧਰ ਅਤੇ ਸਰਹੱਦੇ ਉੱਧਰ, ਉਸ ਬਾਰੇ ਵੀ ਸਾਨੂੰ ਵਿਚਾਰ ਕਰਨਾ ਚਾਹੀਦਾ ਜੇ ਉਹ ਸਾਂਝ ਪਵੇਗੀ ਅਤੇ ਜਿਹੜੀ ਗਰੀਬੀ ਦੀ ਗੱਲ ਡਾ ਢਿੱਲੋਂ ਕਰ ਰਹੇ ਹੈਗੇ ਆ ਉਹ ਸਾਰਥਕਤਾ ਦੀ ਲੜਾਈ ਦੇ ਵਿੱਚ ਅਸੀਂ ਜਿੱਤ ਜਾਵਾਂਗੇ, ਪੰਜਾਬ ਪੰਜਾਬੀਅਤ ਜਿਹੜੀ ਕੌਮ ਹੈਗੀ ਆ ਉਹ ਖੁਸ਼ਹਾਲ ਹੋ ਜਾਵੇਗੀ, ਕੁੜੱਤਨ ਮਨਾਂ 'ਚੋਂ ਦੂਰ ਹੋ ਜਾਵੇਗੀ, ਬਹੁਤ ਕੁਛ ਹੋ ਜਾਵੇਗਾ। ਬਾਬੇ ਨਾਨਕ ਨੂੰ ਸਮਝ ਜ਼ਰੂਰਤ ਹੈਗੀ ਹੈ, ਬਾਬੇ ਨਾਨਕ ਜਿਹੜੇ ਰਾਹ ਦਿੱਤੇ ਸੀਗੇ ਉਹਨਾਂ ਰਾਹਾਂ 'ਤੇ ਚੱਲਣ ਜ਼ਰੂਰਤ ਹੈਗੀ ਹੈ, ਜੇ ਉਹਨਾਂ ਰਾਹਾਂ 'ਤੇ ਨਹੀਂ ਚੱਲਾਂਗੇ ਫਿਰ ਇੱਦਾਂ ਹੀ ਅਸੀਂ ਡਿਬੇਟ ਕਰਦੇ ਰਹਾਂਗੇ, 21 ਨੂੰ ਫਿਰ ਮਿਲ ਲਵਾਂਗੇ, ਫਿਰ ਕੀ ਗੱਲ ਹੋਵੇਗੀ ਉਹ ਤੁਹਾਡੇ ਅੱਗੇ ਰੱਖ ਦੇਵਾਂਗੇ। ਬਹੁਤ ਧੰਨਵਾਦ।